लियो टॉलस्टॉय दा इंदर सिंह खामोश द्वारा अनुवादित नॉवल है अगन गीत। चौदवांग। बस इस तरह का पशुआं वर्गा मंदा जीवन सी मेरा, उन्हें पहलां वर्गे लहजे चाख्या। इस विच भी सब तो भैड़ी गल ये सी कि इस तरह का गंदा जीवन जिउंदे हुए भी मैं समझदा सी कि मैं अपनी पत्नी प्रति वफादार सी, क्योंकि मैं दूजियां तीवियां दे जाल च नहीं फसदा सी। इसलिए मैं एक सदाचारी ते पवित्र आदमी सी। जद कदे भी साडा झगड़ा हुंदा, मैं उहनूं जां उहदे सुभाअ नूं दोषी ठहिराउंदा। पर उहदा कसूर नहीं सी, उह होर इस्त्रियां नालों वक्खरी नहीं सी। उहदी परवरिश भी उसे तरह होई सी जिवें कुलीन वर्ग दीआं इस्त्रियां दी हुंदी है। उहदा विहार भी कुलीन वर्ग दीआं इस्त्रियां वर्गा ही सी। असीं इस्त्रियां दी आधुनिक विद्या बारे गल्लां तां बड़ियां सुणदे हां, पर इह सब फोकियां गल्लां हन। जिन्ना चिर इस्त्री वल साडा रवैया नहीं बदलता, ना कि जिस तरह के रवैये का असी दिखावा करते हैं, इस्त्रियां की विद्या पहलां वर्गी ही रहेगी। इस्त्रियां की विद्या हमेशा आदमियों के उन्हां वल रवैये अनुसार ही होएगी। असी सारे जानते हैं आदमी इस्त्री नूं की समझते हैं। कवियां के गीतां च शराब नाल औरत का भी जिक्र हुंदा है। आदमियों लई शराब ते औरत आनंद प्राप्ति दीआं चीज़ां हन। सारी कविता नूं लै लो, सारी चित्रकारी मूर्तिकला नूं लै लो, प्रेम गीतां ते वीनस वर्गियां सुंदर इस्त्रियां दे बुत्तां ते चित्रां ते निगाह मारो। इस्त्रियां प्रति हर थां ही रवैया नज़र आएगा। हर थां इस्त्रियां नूं आनंद प्राप्ति दे साधन वजों ही देखिया जांदा है। इस्त्रियां प्रति यह रवैया केवल राज दरबारी ते कुलीन वर्गी नाच महफलां च ही नहीं अपनाया जांदा, सगों गलियां बाज़ारां विच भी इस्त्री नूं इसे नज़रिए नाल देखिया जांदा है। इस शैतान आदमी की खोर शैतानियत वल ध्यान दिओ। जे इस्त्री सिर्फ आनंद प्राप्ति का ही साधन होंगी, असी इनू स्वाद लई बुरकी समझण तो बिना होर कुछ ना समझदे। पर असी इत्थे बस नहीं कीती। यूरोपी देशों के मध्यकाली हथियारबंद सूरमे नाइट पहले आदमी सन जिहड़े इस्त्री नू अपने नालों उचेरी समझ के उहदी पूजा करिया करते सन। पर समझदे उह वी इनू आनंद प्राप्ति का ही साधन सी। अजकल भी आदमी इस्त्री का सत्कार करन दी डींग मारदे आ। कई आदमी इस्त्री वास्ते कुर्सी छड के खलो जांदे आ, कई उहदे डिगे रुमाल चुक के फड़ाउंदे आ, इस्त्री दे अधिकारां लई लंमे चौड़े भाषण करदे आ, उहनूं प्रबंधकी ते राजनीतिक पदवियां प्राप्त करन दे अधिकारां दीआं गल्लां करदे आ, पर रवैया उहनां दा उही रहिंदा है। इस्त्री उहनां दीआं नज़रां च आनंद प्राप्ति का वसीला है ते शरीर उहदा आनंद प्राप्ति का साधन है। इस्त्री भी इस गल नूं जाणदी है। इह वी उहदी गुलामी का एक रूप है। गुलामी की है? गुलामी उही अवस्था है जिस च कुछ बंदे दूजियां तो काम करवा के जबरदस्ती उन्हां दी मेहनत दा फल खांदे है। गुलामी उसे हालत च खत्म हो सकती है जब लोग दूजियां दी मेहनत दा फल खाणा पाप ते शर्मनाक गल समझ के अजिहा करन दी इच्छा ही त्याग देणगे। लोग गुलामी दा बाहरला रूप गुलामां दी विक्री बंद करके समझदे सी। गुलामी खत्म हो गई, वो ये नहीं देखते, ना ही देखने की इच्छा करते हैं कि गुलामी पहला वाग ही कायम रहती है, क्योंकि दूजियां की मेहनत का फल खाने की इच्छा का त्याग नहीं कर सकते। सगों अजिही अवस्था ठीक ते न्यायपूर्ण समझते रहते हैं। जिन्ना चिर इस अवस्था ठीक समझा जाता रहेगा, अजिहे लोग मिलते रहेंगे जिहड़े दूजियां नालों ज़्यादा ताकतवर ते चतुर होने कारण गुलामी कायम रखेंगे। आदमी के इस रवैये कारण स्त्रियों की मुक्ति का भी यही हाल है। इस्त्रियां की गुलामी इस गल च है कि आदमी उन्हों अपने स्वाद लई वरतना ठीक ते वाजब समझदा है, फिर उन्हों आजादी देने दी कोशिशां करदा होया उन्हों बराबर दे अधिकार तां दे दिंदा है, पर समझदा उन्हों आनंद प्राप्ति का साधन नहीं रहिंदा। लोक राय की सहायता नाल इसे काम लई उन्हों तैयार करदा रहिंदा। सिट्टा हुंदा है कि इस्त्री पहलां वांग ही निरादरी का शिकार विपचार की गुलाम बनी रहिंदी है। इस संबंध में स्कूल कॉलेज कुछ नहीं कर सकते। आदमी का इस्त्री वाल रवैया तो इस्त्री का अपने आप रवैया ही इस स्थिति को बदल सकता है। यह रवैया भी उसे हालत बदलिया जा सकता है जब इस्त्रियां हुण वांग कवारपुणे नूं शर्मनाक अपमानजनक समझण की बजाय इनू उच्चतम अवस्था समझण लग पैणगियां। अजिहा समा आउण तक लड़की की अभिलाषा ही रहेगी, भावें उह किन्नी पढ़ लिख जाए कि वध तों वध आदमियों का ध्यान अपने वल खिंच सके। इस गल नाल बहुता फर्क नहीं पैंदा कि किसी कुड़ी नूं बहुता हिसाब आउंदा है जां कोई साज़ वजाउणा जाणदी है। कुड़ी जद किसी मुंडे नूं फसा लैंदी है तां उहनूं अपनी जिंदगी दा महान उद्देश पूरा कर लैण दी बेहद खुशी हुंदी है। इस लई उहदी जिंदगी दा उद्देश वध तों वध आदमियां नूं फसाउण दी योगता हुंदा है। पिछले जमाने च इस्त्रियां दा इही उद्देश रहा, भविख भविख विच वी रहेगा। एक गल जिहड़ी
ਇਸ ਦਿਸ਼ਾ ਵੱਲ ਜਾਣ ਲਈ ਇਸਤਰੀਆਂ ਦੇ ਰਾਹ ਦਾ ਰੋੜਾ ਬਣਦੀ ਹੈ ਜਾਂ ਆਰਜ਼ੀ ਤੌਰ 'ਤੇ ਰੁਕਾਵਟ ਸਾਬਤ ਹੁੰਦੀ ਹੈ ਉਹ ਹੈ ਬੱਚੇ ਦਾ ਜਨਮ। ਉਹ ਵੀ ਇਸ ਹਾਲਤ 'ਚ ਜੇਕਰ ਉਹਦੀ ਅੰਦਰਲੀ ਮਾਂ ਦੀ ਮਮਤਾ ਹੋਵੇ ਅਤੇ ਆਪਣੇ ਬੱਚੇ ਨੂੰ ਆਪਣਾ ਦੁੱਧ ਚੁੰਘਾਉਂਦੀ ਹੋਵੇ। ਇੱਥੇ ਵੀ ਡਾਕਟਰ ਬਿਨ ਬੁਲਾਏ ਮਹਿਮਾਨ ਵਾਂਗ ਖਾਮ ਖਾ ਉਹਦੀ ਸਹਾਇਤਾ ਕਰਨ ਲਈ ਆ ਧਮਕ ਰਿਹਾ। ਮੇਰੀ ਪਤਨੀ ਆਪਣੇ ਬੱਚਿਆਂ ਦਾ ਨੂੰ ਆਪਣਾ ਹੀ ਦੁੱਧ ਪਿਲਾਉਣਾ ਚਾਹੁੰਦੀ ਸੀ। ਉਹਨੇ 5 ਬੱਚਿਆਂ ਨੂੰ ਆਪਣਾ ਦੁੱਧ ਚੁੰਘਾ ਕੇ ਪਾਲਿਆ ਵੀ, ਪਰ ਪਹਿਲੇ ਬੱਚੇ ਦੇ ਜਨਮ ਪਿੱਛੋਂ ਬਿਮਾਰ ਹੋ ਗਈ। ਡਾਕਟਰਾਂ ਨੇ ਬੜੀ ਬੇਸ਼ਰਮੀ ਨਾਲ ਉਹਨੂੰ ਨੰਗੀ ਕਰਕੇ ਉਹਦੇ ਸਾਰੇ ਸਰੀਰ ਨੂੰ ਟੋਇਆ। ਇਸ ਕੰਮ ਲਈ ਉਹ ਮੈਥੋਂ ਆਸ ਕਰਦੇ ਸੀ ਕਿ ਮੈਂ ਉਹਨਾਂ ਦਾ ਧੰਨਵਾਦ ਵੀ ਕਰਾਂ ਅਤੇ ਉਹਨਾਂ ਨੂੰ ਫੀਸ ਵੀ ਦੇਵਾਂ। ਇਹਨਾਂ ਸਤਿਕਾਰਤ ਡਾਕਟਰਾਂ ਨੇ ਮੇਰੀ ਪਤਨੀ ਨੂੰ ਸਲਾਹ ਦਿੱਤੀ ਕਿ ਬੱਚੇ ਨੂੰ ਆਪਣਾ ਦੁੱਧ ਨਾ ਚੁੰਘਾਵੇ। ਪਤਨੀ ਮੇਕਅਪ ਕਰਨ ਅਤੇ ਹਾਰ ਸ਼ਿੰਗਾਰ ਲਾਉਣ ਲਈ ਵਿਹਲੀ ਹੋ ਗਈ। ਬੱਚੇ ਨੂੰ ਦੁੱਧ ਚੁੰਘਾਉਣ ਵਾਸਤੇ ਇੱਕ ਚੁੰਘਾ ਵੀ ਰੱਖ ਲਈ। ਯਾਨੀ ਅਸੀਂ ਇੱਕ ਗਰੀਬ ਇਸਤਰੀ ਦੀ ਗਰੀਬੀ ਦਾ ਲਾਭ ਉਠਾਉਂਦੇ ਹਾਂ। ਉਹਨੂੰ ਲਾਲਚ ਦਿੱਤਾ ਕਿ ਉਹ ਆਪਣੇ ਬੱਚੇ ਦੇ ਮੂੰਹੋਂ ਦੁੱਧ ਖੋਹ ਕੇ ਸਾਡੇ ਬੱਚੇ ਨੂੰ ਪਿਆਵੇ। ਅਸੀਂ ਉਹਨੂੰ ਘਰ ਦੀ ਮਾਣ ਮਰਿਆਦਾ ਅਨੁਸਾਰ ਵਧੀਆ ਸਫੈਦ ਵਰਤੀ ਸੁਆ ਕੇ ਦਿੱਤੀ, ਸਿਰ ਉੱਪਰ ਰੱਖਣ ਲਈ ਨਰਸਾਂ ਵਰਗੀ ਟੋਪੀ ਦਾ ਪ੍ਰਬੰਧ ਕੀਤਾ। ਪਰ ਅਸਲ ਗੱਲ ਨਾਲ ਇਹਦਾ ਬਹੁਤਾ ਸੰਬੰਧ ਨਹੀਂ। ਅਸਲੀ ਨੁਕਤਾ ਤਾਂ ਇਹ ਹੈ ਕਿ ਜਦ ਮੇਰੀ ਪਤਨੀ ਦਾ ਚਲੀਆ ਖਤਮ ਹੋਇਆ, ਉਹ ਬੱਚੇ ਦੀ ਸਾਂਭ ਸੰਭਾਲ ਵੱਲੋਂ ਵਿਹਲੀ ਹੋ ਗਈ। ਹਾਰ ਸ਼ਿੰਗਾਰ ਕਰਕੇ ਆਕਰਸ਼ਿਤ ਬਣਨ ਦੀ ਦਬੀ ਹੋਈ ਉਹਦੀ ਰੀਝ ਅਸਾਧਾਰਨ ਸ਼ਕਤੀ ਨਾਲ ਜਾਗ ਉੱਠੀ। ਅੰਗ 15 ਆਪਣੇ ਵਿਆਹਤਾ ਜੀਵਨ 'ਚ ਮੈਨੂੰ 1 ਮਿੰਟ ਲਈ ਵੀ ਈਰਖਾ ਦੀਆਂ ਪੀੜਾਂ ਤੋਂ ਮੁਕਤੀ ਨਹੀਂ ਸੀ ਮਿਲੀ। ਸਗੋਂ ਕਈ ਵਾਰ ਤਾਂ ਅਜਿਹੇ ਮੌਕੇ ਆਉਂਦੇ ਜਦ ਮੇਰੀਆਂ ਪੀੜਾਂ ਅਸਹਿ ਹੋ ਜਾਂਦੀਆਂ। ਅਜਿਹੇ ਮੌਕਿਆਂ 'ਚੋਂ ਇੱਕ ਮੌਕਾ ਉਹ ਸੀ ਜਦ ਪਹਿਲੇ ਜਣੇਪੇ ਵੇਲੇ ਮੇਰੀ ਪਤਨੀ ਨੇ ਡਾਕਟਰਾਂ ਦੀ ਸਲਾਹ ਮੰਨ ਕੇ ਬੱਚੇ ਨੂੰ ਦੁੱਧ ਚੁੰਘਾਉਣਾ ਬੰਦ ਕਰਤਾ। ਉਸ ਸਮੇਂ ਮੈਨੂੰ ਖਾਸ ਤੌਰ 'ਤੇ ਈਰਖਾ ਹੋਈ, ਜਿਹਦਾ ਇੱਕ ਕਾਰਨ ਤਾਂ ਇਹ ਸੀ ਕਿ ਮੇਰੀ ਪਤਨੀ ਨੂੰ ਅਜਿਹੀ ਚਿੰਤਾ ਚਿੰਬੜ ਗਈ ਜਿਹੜੀ ਆਮ ਮਾਵਾਂ ਨੂੰ ਚਿੰਬੜ ਜਾਂਦੀ ਹੈ ਜਦੋਂ ਬਿਨਾਂ ਕਿਸੇ ਵਿਸ਼ੇਸ਼ ਕਾਰਨ ਦੇ ਚੀਜ਼ਾਂ ਦੇ ਕੁਦਰਤੀ ਵਹਿਣ ਨੂੰ ਰੋਕ ਦਿੱਤਾ ਜਾਂਦਾ। ਦੂਜਾ ਕਾਰਨ ਇਹ ਸੀ ਕਿ ਅਚੇਤ ਹੀ ਮੇਰੇ ਅੰਦਰ ਇੱਕ ਡਰ ਪੈਦਾ ਹੋ ਗਿਆ ਕਿ ਜਿਸ ਆਸਾਨੀ ਨਾਲ ਉਹਨੇ ਬੱਚੇ ਪ੍ਰਤੀ ਮਾਂ ਦੀਆਂ ਇਖਲਾਕੀ ਜ਼ਿੰਮੇਵਾਰੀਆਂ ਨੂੰ ਗਲੋਂ ਲਾਹ ਸੁੱਟਿਆ, ਉਸੇ ਆਸਾਨੀ ਨਾਲ ਉਹ ਦੰਪਤੀ ਫਰਜ਼ਾਂ ਨੂੰ ਵੀ ਲਾਹ ਸਕਦੀ ਹੈ। ਡਾਕਟਰਾਂ ਪ੍ਰਤੀ ਤੁਹਾਡੇ ਦਿਲ 'ਚ ਭੋਰਾ ਭਰ ਵੀ ਪਿਆਰ ਨਹੀਂ। ਡਾਕਟਰਾਂ ਦਾ ਜ਼ਿਕਰ ਕਰਨ ਸਮੇਂ ਉਹਦੀਆਂ ਅੱਖਾਂ 'ਚ ਨਫ਼ਰਤ ਭਰੀ ਖਾਸ ਚਮਕ ਦੇਖ ਕੇ ਮੈਂ ਪੁੱਛਿਆ। ਸਵਾਲ ਉਹਨਾਂ ਨੂੰ ਨਫ਼ਰਤ ਜਾਂ ਪਿਆਰ ਕਰਨ ਦਾ ਨਹੀਂ, ਹਜ਼ਾਰਾਂ ਲੱਖਾਂ ਜ਼ਿੰਦਗੀਆਂ ਵਾਂਗ ਉਹਨਾਂ ਨੇ ਮੇਰੀ ਜ਼ਿੰਦਗੀ ਨੂੰ ਵੀ ਬਰਬਾਦ ਕੀਤਾ। ਇਸ ਲਈ ਮੈਂ ਕਾਰਨ ਨੂੰ ਕਾਰਜ ਨਾਲੋਂ ਵੱਖ ਨਹੀਂ ਕਰ ਸਕਦਾ। ਮੈਂ ਤਾਂ ਸਗੋਂ ਸਮਝਦਾ ਕਿ ਡਾਕਟਰਾਂ ਨੂੰ ਵੀ ਵਕੀਲਾਂ ਵਾਂਗ ਮਰੀਜ਼ਾਂ ਕੋਲੋਂ ਵੱਧ ਤੋਂ ਵੱਧ ਪੈਸੇ ਖਸਕਾਉਣ ਦਾ ਫਿਕਰ ਰਹਿੰਦਾ। ਜੇ ਮੈਂ ਪੈਸੇ ਨਾਲ ਉਹਨਾਂ ਨੂੰ ਆਪਣੀ ਪਰਿਵਾਰਕ ਜ਼ਿੰਦਗੀ 'ਚ ਦਖਲ ਦੇਣੋਂ ਰੋਕ ਸਕਦਾ ਹੁੰਦਾ, ਜਿਵੇਂ ਅਸਲੀਅਤ ਨੂੰ ਸਮਝਣ ਲਈ ਹਰ ਸਮਝਦਾਰ ਬੰਦਾ ਕਰਦਾ ਹੈ, ਤਾਂ ਮੈਂ ਉਹਨਾਂ ਨੂੰ ਆਪਣੀ ਅੱਧੀ ਆਮਦਨੀ ਦੇ ਦਿੰਦਾ। ਮੈਂ ਅੰਕੜੇ ਤਾਂ ਇਕੱਠੇ ਨਹੀਂ ਕੀਤੇ, ਪਰ ਮੈਨੂੰ ਬੀਸੀਆਂ ਮਿਸਾਲਾਂ ਯਾਦ ਹੈ ਜਦ ਡਾਕਟਰ ਨੇ ਇਹ ਆਖ ਕੇ ਬੱਚੇ ਨੂੰ ਮਾਂ ਦੇ ਪੇਟ 'ਚ ਹੀ ਖਤਮ ਕਰ ਦਿੱਤਾ ਸੀ ਕਿ ਮਾਂ ਬੱਚਾ ਜੰਮਣ ਲਈ ਤੰਦਰੁਸਤ ਨਹੀਂ। ਪਿੱਛੋਂ ਭਾਵੇਂ ਉਹੀ ਮਾਂ ਬੱਚੇ ਜੰਮਦੀ ਰਹੀ। ਕਈ ਹਾਲਤਾਂ ਵਿੱਚ ਗਲਤ ਆਪਰੇਸ਼ਨ ਕਰਕੇ ਮਾਂ ਨੂੰ ਹੀ ਮਾਰ ਦਿੱਤਾ। ਅਜਿਹੀਆਂ ਮੌਤਾਂ ਨੂੰ ਕਤਲ ਨਹੀਂ ਆਖਿਆ ਜਾਂਦਾ, ਬਿਲਕੁਲ ਉਸੇ ਤਰ੍ਹਾਂ ਜਿਵੇਂ ਮੱਧ ਕਾਲ 'ਚ ਧਰਮ ਅਦਾਲਤਾਂ ਵੱਲੋਂ ਕੀਤੇ ਕਤਲਾਂ ਨੂੰ ਕਤਲ ਨਹੀਂ ਸੀ ਆਖਿਆ ਜਾਂਦਾ। ਇਸ ਤਰ੍ਹਾਂ ਡਾਕਟਰ ਲੋਕ ਵੀ ਅਣਗਿਣਤ ਜੁਰਮ ਕਰਦੇ ਆ, ਪਰ ਇਸਤਰੀਆਂ ਰਾਹੀਂ ਇਸ ਜਿਸ ਕਿਸਮ ਦਾ ਪਦਾਰਥਵਾਦੀ ਇਖਲਾਕ ਭ੍ਰਿਸ਼ਟਾਚਾਰ ਇਹ ਡਾਕਟਰ ਲੋਕ ਦੁਨੀਆਂ 'ਚ ਫੈਲਾਉਂਦੇ ਆ, ਉਹਦੀ ਤੁਲਨਾ 'ਚ ਸਾਰੇ ਜੁਰਮ ਤੁੱਛ ਹੈ। ਹੋਰ ਸੁਣੋ, ਜੇ ਤੁਸੀਂ ਉਹਨਾਂ ਦੀਆਂ ਸਾਰੀਆਂ ਨਸੀਹਤਾਂ 'ਤੇ ਅਮਲ ਕਰਨ ਲੱਗ ਪਾਓ ਤਾਂ ਅਸੀਂ ਮਨੁੱਖ ਜਾਤੀ ਦੀ ਏਕਤਾ ਪ੍ਰਾਪਤ ਕਰਨ ਦੀ ਬਜਾਏ ਅਜਿਹੀ ਇਕਾਂਤਵਾਦੀ ਅਵਸਥਾ 'ਚ ਪਹੁੰਚ ਜਾਵਾਂਗੇ ਜਿੱਥੇ ਹਰ ਥਾਂ ਹਰ ਚੀਜ਼ ਵਿੱਚ ਮੌਜੂਦ ਬਿਮਾਰੀ ਦੇ ਜਰਾਸੀਮਾਂ ਤੋਂ ਬਚਣ ਲਈ ਅਸੀਂ ਆਪਣੇ ਆਪਣੇ ਘੁਰਨਿਆਂ ਵਿੱਚ ਵੜ ਕੇ ਬੈਠ ਜਾਵਾਂਗੇ। ਡਾਕਟਰਾਂ ਦੀਆਂ ਨਸੀਹਤਾਂ ਅਨੁਸਾਰ ਹਰ ਕਿਸੇ ਨੂੰ ਕਾਰਬਨਿਕ ਤੇਜ਼ਾਬ ਮੂੰਹ 'ਚ ਪਾ ਕੇ ਅੱਡ ਅੱਡ ਬੈਠਣਾ ਪਏਗਾ। ਅੱਜ ਕੱਲ੍ਹ ਕੋਈ ਕਿਸੇ ਨੂੰ ਇਹ ਨਹੀਂ ਆਖ ਸਕਦਾ ਤੇਰੇ ਲੱਛਣ ਠੀਕ ਨਹੀਂ, ਤੂੰ ਆਪਣੇ ਲੱਛਣ ਠੀਕ ਕਰ ਲੈ। ਅਜਿਹੀ ਗੱਲ ਨਾ ਹੀ ਕੋਈ ਆਪਣੇ ਆਪ ਨੂੰ ਆਖਦਾ, ਨਾ ਹੀ ਕਿਸੇ ਹੋਰ ਨੂੰ। ਜੇਕਰ ਤੁਹਾਡੇ ਲੱਛਣ ਖਰਾਬ ਹਨ ਤਾਂ ਇਹਦਾ ਕਾਰਨ ਤੰਤੂ ਪ੍ਰਬੰਧ ਦੀ ਗੜਬੜ ਜਾਂ ਅਜਿਹਾ ਕੁਝ ਹੋਰ ਦੱਸਿਆ ਜਾਂਦਾ ਕਿ ਤੁਹਾਨੂੰ ਡਾਕਟਰ ਕੋਲ ਜਾਣ ਦੀ ਸਲਾਹ ਦਿੱਤੀ ਜਾਂਦੀ ਹੈ। ਤੁਸੀਂ ਡਾਕਟਰ ਕੋਲ ਜਾਂਦੇ ਹੋ, ਅੱਗੋਂ 10-20 ਰੁਪਏ ਦੀ ਦਵਾਈ ਲਿਖ ਦਿੰਦੇ ਹੈ ਜਿਹੜੀ ਤੁਹਾਨੂੰ ਖਾਣੀ ਪੈਂਦੀ ਹੈ, ਜਿਹੜੀ ਹਾਲਤ ਹੋਰ ਵੀ ਖਰਾਬ ਹੋ ਜਾਂਦੀ ਹੈ। ਤੁਸੀਂ ਹੋਰ ਡਾਕਟਰ ਕੋਲ ਜਾਂਦੇ ਹੋ, ਹੋਰ ਦਵਾਈਆਂ ਖਾਂਦੇ ਹੋ, ਇਸ ਤਰ੍ਹਾਂ ਡਾਕਟਰ ਦੀ ਸ਼ਾਨਦਾਰ ਪ੍ਰੈਕਟਿਸ ਚੱਲਦੀ ਰਹਿੰਦੀ ਹੈ, ਪਰ ਅਸਲ ਗੱਲ ਇਹ ਨਹੀਂ। ਮੈਂ ਦੱਸਣਾ ਚਾਹੁੰਦਾ ਸੀ ਕਿ ਮੇਰੀ ਪਤਨੀ ਨੇ ਬਾਕੀ ਬੱਚਿਆਂ ਨੂੰ ਬੜੀ ਸਫਲਤਾ ਨਾਲ ਦੁੱਧ ਚੁੰਘਾਇਆ। ਉਹਦਾ ਗਰਭ ਸਮਾਂ ਅਤੇ ਬੱਚਿਆਂ ਨੂੰ ਦੁੱਧ ਚੁੰਘਾਉਣ ਦਾ ਸਮਾਂ ਅਜਿਹੀਆਂ ਅਵਸਥਾਵਾਂ ਸੀ ਜਿਹੜੀਆਂ ਮੈਨੂੰ ਈਰਖਾ ਦੀਆਂ ਪੀੜਾਂ ਤੋਂ ਬਚਾਉਂਦੀਆਂ ਸੀ। ਜੇ ਅਜਿਹੇ ਸਮੇਂ ਵੀ ਵਿੱਚ ਵਿੱਚ ਨਾ ਆਉਂਦੇ ਤਾਂ ਜੋ ਕੁਝ ਅਖੀਰ 'ਚ ਵਾਪਰਿਆ ਬਹੁਤ ਸਮਾਂ ਪਹਿਲਾਂ ਵਾਪਰ ਜਾਣਾ ਸੀ। ਬੱਚਿਆਂ ਨੇ ਸਾਨੂੰ ਦੋਹਾਂ ਨੂੰ ਬਚਾਈ ਰੱਖਿਆ। 8 'ਚ ਉਹਨੇ 5 ਬੱਚਿਆਂ ਨੂੰ ਜਨਮ ਦਿੱਤਾ, ਉਹਨਾਂ ਨੂੰ ਦੁੱਧ ਚੁੰਘਾ ਕੇ ਪਾਲਿਆ। ਹੁਣ ਤੁਹਾਡੇ ਕਿੰਨੇ ਬੱਚੇ ਆ? ਮੈਂ ਪੁੱਛਿਆ। ਮੇਰੇ ਬੱਚੇ? ਉਹ ਤਰਮਕ ਕੇ ਬੋਲਿਆ, ਉਹਦੀਆਂ ਅੱਖਾਂ ਡਰ ਨਾਲ ਟੱਡੀਆਂ ਗਈਆਂ। ਖਿਮਾ ਕਰਨਾ, ਉਹਨਾਂ ਦੀ ਯਾਦ ਦਵਾ ਕੇ ਮੈਂ ਤੁਹਾਨੂੰ ਸ਼ਾਇਦ ਦੁਖੀ ਕੀਤਾ। ਨਹੀਂ, ਐਸੀ ਕੋਈ ਗੱਲ ਨਹੀਂ, ਬੱਚਿਆਂ ਨੂੰ ਉਹਨਾਂ ਦੇ ਮਾਮਾ ਮਾਮੀ ਲੈ ਗਏ ਆ, ਬੱਚਿਆਂ ਨੂੰ ਮੇਰੇ ਕੋਲ ਨਹੀਂ ਰਹਿਣ ਦਿੰਦੇ।
ਮੈਂ ਆਪਣੀ ਸਾਰੀ ਜਾਇਦਾਦ ਉਹਨਾਂ ਨੂੰ ਦੇ ਦਿੱਤੀ ਪਰ ਬੱਚਿਆਂ ਨੂੰ ਮੇਰੇ ਕੋਲ ਨਹੀਂ ਭੇਜਦੇ, ਮੈਨੂੰ ਉਹ ਪਾਗਲ ਸਮਝਦੇ ਆ। ਮੈਂ ਬੱਚਿਆਂ ਨੂੰ ਮਿਲ ਕੇ ਆ ਰਿਹਾ, ਉਹਨਾਂ ਨਾਲ ਗੱਲਾਂ ਵੀ ਕੀਤੀਆਂ, ਪਰ ਉਹਨਾਂ ਨੇ ਮਾਮਾ ਮਾਮੀ ਉਹਨਾਂ ਦੇ ਮਾਮਾ ਮਾਮੀ ਉਹਨਾਂ ਨੂੰ ਮੇਰੇ ਕੋਲ ਨਹੀਂ ਰਹਿਣ ਦਿੰਦੇ। ਤੁਹਾਨੂੰ ਪਤਾ ਹੀ ਹੈ ਮੈਂ ਉਹਨਾਂ ਨੂੰ ਮਾਂ ਬਾਪ ਨਾਲੋਂ ਵੱਖਰੀ ਕਿਸਮ ਦੇ ਬਣਾਉਣ ਦੀ ਕੋਸ਼ਿਸ਼ ਕਰਾਂਗਾ ਪਰ ਉਹ ਵੱਖਰੇ ਬਣਨਗੇ ਨਹੀਂ। ਚਲੋ ਕੀ ਕੀਤਾ ਜਾਏ, ਕੁਦਰਤੀ ਆ ਬੱਚੇ ਮੈਨੂੰ ਨਹੀਂ ਦੇਣਗੇ ਕਿਉਂਕਿ ਉਹਨਾਂ ਨੂੰ ਮੇਰੇ 'ਤੇ ਵਿਸ਼ਵਾਸ ਨਹੀਂ। ਮੈਨੂੰ ਖੁਦ ਵੀ ਵਿਸ਼ਵਾਸ ਨਹੀਂ ਕਿ ਮੈਂ ਉਹਨਾਂ ਨੂੰ ਪਾਲ ਵੀ ਸਕਦਾ ਜਾਂ ਨਹੀਂ। ਡਰਦਾ ਮੈਂ ਉਹਨਾਂ ਨੂੰ ਪਾਲ ਨਹੀਂ ਸਕਾਂਗਾ ਕਿਉਂਕਿ ਮੈਂ ਬਰਬਾਦੀ ਦਾ ਢੇਰ ਹਾਂ, ਇੱਕ ਖੰਡਰ ਹਾਂ। ਮੇਰੇ ਕੋਲ ਗਿਆਨ ਹੈ, ਮੇਰੇ ਕੋਲ ਅਜਿਹਾ ਗਿਆਨ ਹੈ ਜਿਹੜਾ ਹੋਰ ਲੋਕਾਂ ਨੂੰ ਜਾਣਨ ਲਈ ਬਹੁਤ ਸਮਾਂ ਲੱਗੇਗਾ। ਮੇਰੇ ਬੱਚੇ ਜਿਸ ਤਰ੍ਹਾਂ ਰਹਿ ਰਹੇ ਹੈ ਉਹ ਵੀ ਹੋਰ ਬੱਚਿਆਂ ਵਾਂਗ ਜੰਗਲੀ ਬਣ ਰਹੇ ਹੈ। ਮੈਂ ਉਹਨਾਂ ਨੂੰ 3 ਵਾਰ ਮਿਲ ਚੁੱਕਿਆ ਪਰ ਮੈਂ ਉਹਨਾਂ ਖਾਤਰ ਕੁਛ ਵੀ ਨਹੀਂ ਕਰ ਸਕਦਾ, ਕੁਛ ਵੀ ਤਾਂ ਨਹੀਂ। ਹੁਣ ਮੈਂ ਦੱਖਣ ਵੱਲ ਜਾ ਰਿਹਾ, ਉੱਥੇ ਮੇਰਾ ਬਾਗ ਅਤੇ ਨਿੱਕਾ ਜਿਹਾ ਘਰ ਹੈ। ਹਾਂ, ਜੋ ਕੁਝ ਮੈਂ ਜਾਣਦਾ ਉਹ ਕੁਝ ਜਾਣਨ ਲਈ ਹੋਰ ਲੋਕਾਂ ਨੂੰ ਬਹੁਤ ਸਮਾਂ ਲੱਗੇਗਾ। ਸੂਰਜ ਅਤੇ ਤਾਰਿਆਂ 'ਚ ਲੋਹੇ ਅਤੇ ਹੋਰ ਧਾਤਾਂ ਜਾਣਨ ਲਈ ਬਹੁਤ ਸਮਾਂ ਲੱਗੇਗਾ, ਪਰ ਸਾਡੇ ਵਹਿਸ਼ੀ ਬਣੇ ਨੂੰ ਨਸ਼ਰ ਕਰਨ ਵਾਲੀਆਂ ਗੱਲਾਂ ਦਾ ਪਤਾ ਲਾਉਣਾ ਬਹੁਤ ਹੀ ਕਠਿਨ ਹੈ। ਜੋ ਕੁਝ ਮੈਂ ਕਹਿ ਰਿਹਾ ਤੁਸੀਂ ਘੱਟੋ ਘੱਟ ਸੁਣ ਤਾਂ ਰਹੇ ਹੋ, ਇਸ ਲਈ ਮੈਂ ਤੁਹਾਡਾ ਸ਼ੁਕਰ ਗੁਜ਼ਾਰ ਹਾਂ। ਅੰਗ 16, ਤੁਸੀਂ ਮੇਰੇ ਬੱਚਿਆਂ ਦਾ ਜ਼ਿਕਰ ਕੀਤਾ ਪਰ ਦੇਖੋ ਬੱਚਿਆਂ ਬਾਰੇ ਵੀ ਕਿੰਨਾ ਗਲਤ ਰਵੱਈਆ ਅਖਤਿਆਰ ਕੀਤਾ ਜਾਂਦਾ। ਬੱਚਿਆਂ ਨੂੰ ਖੁਸ਼ੀ ਸਮਝਿਆ ਜਾਂਦਾ, ਨਿਰਾ ਝੂਠ ਹੁੰਦੇ ਹੋਣਗੇ ਕਿਸੇ ਸਮੇਂ ਖੁਸ਼ੀ ਜਾਂ ਰੱਬ ਦੀ ਦਾਤ ਬੱਚੇ, ਪਰ ਅੱਜ ਕੱਲ੍ਹ ਨਹੀਂ, ਸਿਵਾਏ ਮੁਸੀਬਤ ਦੇ ਹੋਰ ਕੁਛ ਵੀ ਨਹੀਂ। ਸਾਰੀਆਂ ਮਾਵਾਂ ਇਸ ਸੱਚ ਨੂੰ ਚੰਗੀ ਤਰ੍ਹਾਂ ਸਮਝਦੀਆਂ। ਜੇ ਉਹਲੇ ਖੜ ਕੇ ਉਹਨਾਂ ਦੀਆਂ ਗੱਲਾਂ ਸੁਣੀਆਂ ਜਾਣ ਤਾਂ ਉਹਨਾਂ ਨੂੰ ਅਜਿਹੀਆਂ ਗੱਲਾਂ ਕਰਦੇ ਸੁਣਿਆ ਵੀ ਜਾ ਸਕਦਾ ਹੈ। ਵਿਸ਼ੇਸ਼ ਅਧਿਕਾਰਾਂ ਵਾਲੀਆਂ ਜਮਾਤਾਂ ਦੀ ਕਿਸੇ ਇਸਤਰੀ ਨਾਲ ਗੱਲ ਕਰਕੇ ਦੇਖੋ, ਤੁਹਾਨੂੰ ਦੱਸੇਗੀ ਬੱਚੇ ਕਿਉਂਕਿ ਬਿਮਾਰ ਹੋ ਜਾਂਦੇ ਆ, ਮਰ ਜਾਂਦੇ ਆ, ਇਸ ਲਈ ਬੱਚਾ ਜੰਮਣ ਤੋਂ ਉਹਨੂੰ ਡਰ ਲੱਗਦਾ। ਜੇ ਔਖੀ ਸੌਖੀ ਉਹ ਬੱਚਾ ਜੰਮ ਵੀ ਲਵੇ ਤਾਂ ਬੱਚੇ ਨੂੰ ਇਸ ਲਈ ਆਪਣਾ ਦੁੱਧ ਨਹੀਂ ਚੰਗਾਉਂਦੀ, ਮਤੇ ਉਹਨੂੰ ਬੱਚੇ ਨਾਲ ਪਿਆਰ ਹੋ ਜਾਏ, ਫਿਰ ਬੱਚੇ ਕਾਰਨ ਉਹਨੂੰ ਦੁਖੀ ਹੋਣਾ ਪਵੇ। ਬੱਚੇ ਦਾ ਗੋਬੜਾ ਸੁੰਦਰ ਚਿਹਰਾ, ਉਹਦਾ ਨਿੱਕਾ ਜਿਹਾ ਸਰੀਰ, ਉਹਦੇ ਨਿੱਕੇ ਨਿੱਕੇ ਹੱਥ ਪੈਰ ਦੇਖ ਕੇ ਅਸੀਂ ਬਹੁਤ ਖੁਸ਼ ਹੁੰਦੇ ਹਾਂ, ਪਰ ਬੱਚੇ ਕਾਰਨ ਮਿਲੀ ਇਹ ਖੁਸ਼ੀ ਉਸ ਦੁੱਖ ਦੇ ਮੁਕਾਬਲੇ ਬਹੁਤ ਥੋੜ੍ਹੀ ਹੈ ਜਿਹੜਾ ਦੁੱਖ ਉਹਦੇ ਬਿਮਾਰ ਹੋਣ ਜਾਂ ਮਰ ਜਾਣ ਕਾਰਨ ਅਸੀਂ ਭੋਗਦੇ ਹਾਂ, ਜਾਂ ਉਹ ਦੁੱਖ ਜਿਹੜਾ ਸਿਰਫ ਉਹਦੇ ਬਿਮਾਰ ਹੋਣ ਜਾਂ ਮਰ ਜਾਣ ਦੇ ਡਰ ਕਾਰਨ ਸਾਨੂੰ ਹੁੰਦਾ। ਇਸ ਲਈ ਚੰਗੀ ਗੱਲ ਤਾਂ ਇਹ ਹੈ ਕਿ ਬੱਚੇ ਹੋਣ ਹੀ ਨਾ। ਇਸਤਰੀਆਂ ਇਹ ਗੱਲ ਬੜੀ ਸਪਸ਼ਟਤਾ ਨਾਲ ਖੁੱਲ੍ਹ ਕੇ ਆਖਦੀਆਂ ਕਿ ਵੀ ਜੇ ਬੱਚੇ ਹੋਣ ਤਾਂ ਰਾਜ਼ੀ ਖੁਸ਼ੀ ਰਹਿਣ, ਨਹੀਂ ਤਾਂ ਨਾ ਹੋਣ। ਉਹਨਾਂ ਦੀ ਇਹ ਸੋਚ ਅਨੁਸਾਰ ਅਜਿਹੀ ਗੱਲ ਬੱਚਿਆਂ ਪ੍ਰਤੀ ਉਹਨਾਂ ਦੀ ਉਸ ਭਾਵਨਾ ਦੀ ਉਪਜ ਹੈ ਜਿਹਨੂੰ ਸਰਾਹੁਣਯੋਗ ਪਵਿੱਤਰ ਪਿਆਰ ਆਖਿਆ ਜਾਂਦਾ। ਉਹ ਬੱਚਿਆਂ ਖਾਤਰ ਜਿਹਨਾਂ ਨੂੰ ਉਹ ਪਿਆਰ ਕਰਦੀਆਂ ਕੋਈ ਕੁਰਬਾਨੀ ਨਹੀਂ ਕਰਦੀਆਂ, ਸਗੋਂ ਆਪਣੀ ਖੁਦਗਰਜ਼ੀ ਕਾਰਨ ਬੱਚਿਆਂ ਨੂੰ ਕੁਰਬਾਨ ਕਰ ਦਿੰਦੀਆਂ। ਇਸ ਤੋਂ ਸਾਫ਼ ਪ੍ਰਗਟ ਹੈ ਇਹ ਪਿਆਰ ਨਹੀਂ ਸਗੋਂ ਖੁਦਗਰਜ਼ੀ ਹੈ। ਪਰ ਅਮੀਰ ਮਾਵਾਂ ਨੂੰ ਅਸੀਂ ਇਸ ਖੁਦਗਰਜ਼ੀ ਲਈ ਬਹੁਤਾ ਦੋਸ਼ ਨਹੀਂ ਦੇ ਸਕਦੇ ਕਿਉਂਕਿ ਅਸੀਂ ਜਾਣਦੇ ਹਾਂ ਵੀ ਅਮੀਰ ਪਰਿਵਾਰਾਂ 'ਚ ਬੱਚਿਆਂ ਦੀ ਸਿਹਤ ਮਾਵਾਂ ਨੂੰ ਬਹੁਤ ਮਹਿੰਗੀ ਪੈਂਦੀ ਹੈ। ਇੱਕ ਵਾਰ ਮੈਂ ਡਾਕਟਰ ਦਾ ਧੰਨਵਾਦ ਕਰਦਾ, ਅਸੀਂ ਇੱਕ ਵੀ ਸ਼ਬਦ ਉਹਨਾਂ ਮਾਵਾਂ ਦੇ ਖਿਲਾਫ਼ ਨਹੀਂ ਬੋਲ ਸਕਦੇ। ਸ਼ੁਰੂ 'ਚ ਮੇਰੀ ਪਤਨੀ ਨੂੰ 3-4 ਬੱਚਿਆਂ ਦੀ ਸੰਭਾਲ ਕਰਨੀ ਪੈਂਦੀ ਸੀ, ਉਹਦੀ ਸਾਰੀ ਸ਼ਕਤੀ ਸਾਰਾ ਸਮਾਂ ਉਹਨਾਂ ਦੀ ਦੇਖਭਾਲ 'ਚ ਲੰਘ ਜਾਂਦਾ। ਹੁਣ ਜਦ ਮੈਂ ਉਹਦੀ ਉਸ ਸਮੇਂ ਦੀ ਮਾਨਸਿਕਤਾ ਬਾਰੇ ਸੋਚਦਾ ਤਾਂ ਮੈਨੂੰ ਕਾਂਬਾ ਛਿੜ ਜਾਂਦਾ। ਮੇਰੇ ਲਈ ਉਸ ਕੋਲ 1 ਮਿੰਟ ਵੀ ਫੁਰਸਤ ਨਹੀਂ ਸੀ। ਸਾਡੇ ਵਾਸਤੇ ਬੱਚਿਆਂ ਕਾਰਨ ਕੋਈ ਨਾ ਕੋਈ ਮੁਸੀਬਤ ਖੜੀ ਰਹਿੰਦੀ ਸੀ, ਇੱਕ ਬਿਪਤਾ ਮੁਕਤੀ, ਦੂਜੀ ਖੜੀ ਹੋ ਜਾਂਦੀ, ਦੂਜੀ ਨਿਬੜਦੀ, ਤੀਜੀ ਨਿਕਲ ਆਉਂਦੀ। ਇਸ ਤਰ੍ਹਾਂ ਅਸੀਂ ਮੁਸੀਬਤਾਂ ਦੇ ਸਮੁੰਦਰ 'ਚ ਫਸੇ ਡੁੱਬ ਰਹੇ ਜਹਾਜ਼ ਦੇ ਮੁਸਾਫਰਾਂ ਵਾਂਗ ਹੱਥ ਪੈਰ ਮਾਰਦੇ ਰਹਿੰਦੇ। ਕਈ ਵਾਰ ਮੈਨੂੰ ਐਸਾ ਮਹਿਸੂਸ ਹੁੰਦਾ ਜਿਵੇਂ ਅਜਿਹਾ ਸੰਕਟਮਈ ਵਾਤਾਵਰਣ ਜਾਣ ਬੁੱਝ ਕੇ ਪੈਦਾ ਕੀਤਾ ਜਾਂਦਾ ਹੋਵੇ। ਇੰਝ ਜਾਪਦਾ ਜਿਵੇਂ ਮੇਰੀ ਪਤਨੀ ਮੇਰੇ ਉੱਪਰ ਆਪਣੇ ਕਬਜ਼ੇ ਦੀ ਪਕੜ ਕਾਇਮ ਰੱਖਣ ਲਈ ਬੱਚਿਆਂ ਦੇ ਸੁੱਖ ਆਰਾਮ ਦੀ ਚਿੰਤਾ ਦਾ ਢੋਂਗ ਰਚਾਉਂਦੀ ਹੈ। ਆਪਣੀ ਮਰਜ਼ੀ ਅਨੁਸਾਰ ਸਾਰੀਆਂ ਗੱਲਾਂ ਮੈਥੋਂ ਕਰਵਾਉਣ ਲਈ ਉਸ ਕੋਲ ਇੱਕ ਸਧਾਰਨ ਪਰ ਕਾਮਯਾਬ ਤਰੀਕਾ ਸੀ। ਮੈਂ ਕਈ ਵਾਰ ਸੋਚਦਾ ਜੋ ਕੁਝ ਕਰਦੀ ਜਾਂ ਕਹਿੰਦੀ ਹੈ ਸਭ ਮੱਕਰ ਹੈ, ਪਰ ਮੈਂ ਗਲਤ ਸੀ। ਉਹ ਸੱਚਮੁੱਚ ਹੀ ਭਿਆਨਕ ਹੱਦ ਤੱਕ ਪਰੇਸ਼ਾਨ ਰਹਿੰਦੀ ਸੀ। ਉਹਨੂੰ ਹਰ ਵੇਲੇ ਬੱਚਿਆਂ ਦੀ ਸਿਹਤ, ਉਹਨਾਂ ਦੀਆਂ ਬਿਮਾਰੀਆਂ ਦੀ ਚਿੰਤਾ ਚੰਬੜੀ ਰਹਿੰਦੀ ਸੀ। ਪਸ਼ੂਆਂ ਵਾਂਗ ਆਪਣੇ ਬੱਚਿਆਂ ਨੂੰ ਰੱਜੇ ਪੁੱਜੇ ਦੇਖਣਾ, ਹੱਸਦੇ ਖੇਡਦੇ ਆਰਾਮ ਕਰਦੇ ਸੁਰੱਖਿਅਤ ਦੇਖਣਾ ਬੱਚਿਆਂ ਵਾਸਤੇ ਉਹਦੀ ਚਿੰਤਾ ਆਮ ਇਸਤਰੀਆਂ ਵਾਂਗ ਹੀ ਪ੍ਰਬਲ ਸੀ, ਪਰ ਉਸ 'ਚ ਵਿਚਾਰ ਸ਼ਕਤੀ ਸੀ, ਕਲਪਨਾ ਸ਼ਕਤੀ ਸੀ ਜਿਹੜੀ ਪਸ਼ੂਆਂ 'ਚ ਨਹੀਂ ਹੁੰਦੀ। ਇੱਕ ਮੁਰਗੀ ਇਹ ਨਹੀਂ ਸੋਚ ਸਕਦੀ ਕਿ ਉਹਦੇ ਬੱਚੇ ਨੂੰ ਕੀ ਹੋ ਜਾਏਗਾ, ਕਿਹੜੀਆਂ ਕਿਹੜੀਆਂ ਬਿਮਾਰੀਆਂ ਲੱਗਣਗੀਆਂ, ਨਾ ਹੀ ਉਹਨੂੰ ਇਹ ਪਤਾ ਹੁੰਦਾ ਕਿ ਇਹਨਾਂ ਬਿਮਾਰੀਆਂ ਦਾ ਇਲਾਜ ਕਿਵੇਂ ਹੋਏਗਾ, ਕਿਹੜੀਆਂ ਕਿਹੜੀਆਂ ਦਵਾਈਆਂ ਨਾਲ ਦੇਣੀਆਂ ਪੈਣਗੀਆਂ। ਇਸ ਲਈ ਮੁਰਗੀ ਵਾਸਤੇ ਬੱਚੇ ਮੁਸੀਬਤ ਨਹੀਂ ਹੁੰਦੇ, ਉਹਨਾਂ ਲਈ ਉਹੀ ਕੁਝ ਕਰਦੀ ਹੈ ਜਿਹੜਾ ਉਹਨੂੰ ਕਰਨਾ ਚਾਹੀਦਾ ਹੈ। ਅਜਿਹਾ ਕਰਨ ਵਿੱਚ ਕਿਉਂਕਿ ਉਹਨੂੰ ਆਨੰਦ ਮਿਲਦਾ ਹੈ ਇਸ ਲਈ ਬੱਚੇ ਉਹਦੀ ਖੁਸ਼ੀ ਹਨ। ਪਰ ਜਦ ਬੱਚਾ ਬਿਮਾਰ ਹੋ ਜਾਂਦਾ ਹੈ ਉਹਨੂੰ ਪਤਾ ਹੁੰਦਾ ਹੈ ਉਹਨੇ ਕੀ ਕਰਨਾ ਹੈ, ਉਹਨੂੰ ਖਾਣਾ ਦਿੰਦੀ ਹੈ, ਗਰਮ ਰੱਖਦੀ ਹੈ, ਅਜਿਹਾ ਕਰਦੀ ਹੋਈ ਜਾਣਦੀ ਹੁੰਦੀ ਹੈ ਕਿ ਜੋ ਕੁਝ ਉਹਨੂੰ ਕਰਨਾ ਚਾਹੀਦਾ ਕਰ ਰਹੀ ਹੈ।
ਜੇ ਬੱਚਾ ਮਰ ਵੀ ਜਾਏ ਤਾਂ ਉਹ ਆਪਣੇ ਆਪ ਨੂੰ ਇਹ ਨਹੀਂ ਪੁੱਛਦੀ ਕਿ ਬੱਚਾ ਮਰ ਕੇ ਗਿਆ, ਮਰ ਕੇ ਕਿੱਥੇ ਚਲਾ ਗਿਆ। ਥੋੜ੍ਹਾ ਚਿਰ ਕੁੜਕੁੜ ਕਰਦੀ ਆਪੇ ਚੁੱਪ ਕਰ ਜਾਏਗੀ, ਪਹਿਲਾਂ ਵਾਂਗ ਹੀ ਤੁਰਨ ਫਿਰਨ ਲੱਗ ਜਾਏਗੀ। ਪਰ ਸਾਡੀ ਬਦਕਿਸਮਤ ਇਸਤਰੀਆਂ ਲਈ ਇੰਨਾ ਕੁਝ ਕਾਫੀ ਨਹੀਂ, ਖਾਸ ਕਰ ਮੇਰੀ ਪਤਨੀ ਲਈ ਤਾਂ ਬਿਲਕੁਲ ਕਾਫੀ ਨਹੀਂ। ਉਹਨੇ ਬੱਚਿਆਂ ਦੀ ਪੜ੍ਹਾਈ ਲਿਖਾਈ, ਉਹਨਾਂ ਨੂੰ ਪਾਲਣ ਦੇ ਨਿਯਮਾਂ ਬਾਰੇ ਤਾਂ ਬਹੁਤ ਕੁਝ ਪੜ੍ਹਿਆ ਸੁਣਿਆ, ਪਰ ਬੱਚਿਆਂ ਦੀਆਂ ਬਿਮਾਰੀਆਂ ਬਾਰੇ, ਦਵਾਈਆਂ ਬਾਰੇ ਉਹਨੂੰ ਕੁਛ ਪਤਾ ਨਹੀਂ। ਬੱਚਿਆਂ ਨੂੰ ਇਹ ਖਵਾਉਣਾ ਚਾਹੀਦਾ, ਉਹ ਖਵਾਉਣਾ ਚਾਹੀਦਾ, ਨਹੀਂ ਇਹ ਨਹੀਂ ਖਵਾਉਣਾ ਚਾਹੀਦਾ, ਇਹਨਾਂ ਗੱਲਾਂ ਬਾਰੇ। ਖਾਸ ਕਰ ਮੇਰੀ ਪਤਨੀ ਹਰ ਹਫ਼ਤੇ ਕੋਈ ਨਾ ਕੋਈ ਨਵੀਂ ਗੱਲ ਲੱਭ ਲੈਂਦੀ ਹੈ ਕਿ ਬੱਚਿਆਂ ਨੂੰ ਕਿਵੇਂ ਖਵਾਉਣਾ ਪਿਆਉਣਾ, ਕੱਪੜੇ ਪਾਉਣੇ, ਨਹਾਉਣਾ ਧੁਆਉਣਾ, ਸੈਰ ਲਈ ਲਿਜਾਣਾ, ਤਾਜ਼ੀ ਹਵਾ ਲਵਾਉਣੀ ਚਾਹੀਦੀ ਹੈ, ਜਿਵੇਂ ਬੱਚੇ ਕੱਲ੍ਹ ਹੀ ਜੰਮਣੇ ਸ਼ੁਰੂ ਹੋਣ। ਜਦ ਕੋਈ ਬੱਚਾ ਬਿਮਾਰ ਹੋ ਜਾਂਦਾ ਹੈ ਤਾਂ ਕਾਰਨ ਇਹ ਸਮਝਿਆ ਜਾਂਦਾ ਹੈ, ਜਾਂ ਤਾਂ ਇਹਨੂੰ ਠੀਕ ਢੰਗ ਨਾਲ ਖਵਾਇਆ ਪਿਆਇਆ ਨਹੀਂ ਗਿਆ, ਜਾਂ ਠੀਕ ਢੰਗ ਨਾਲ ਨਹਾਇਆ ਨਹੀਂ ਗਿਆ, ਅਤੇ ਗੱਲ ਕੀ ਕਸੂਰ ਪਤਨੀ ਦਾ ਹੀ ਸਮਝਿਆ ਜਾਂਦਾ। ਜਦੋਂ ਬੱਚੇ ਰਾਜ਼ੀ ਖੁਸ਼ੀ ਹੁੰਦੇ ਆ ਤਾਂ ਹਾਲਾਤ ਉਦੋਂ ਵੀ ਬਹੁਤੇ ਚੰਗੇ ਨਹੀਂ, ਪਰ ਜਦੋਂ ਬਿਮਾਰ ਹੋ ਜਾਂਦੇ ਆ ਤਾਂ ਜ਼ਿੰਦਗੀ ਨਰਕ ਬਣ ਜਾਂਦੀ ਹੈ। ਇਹ ਆਮ ਧਾਰਨਾ ਹੈ ਕਿ ਬਿਮਾਰੀਆਂ ਦਾ ਇਲਾਜ ਹੋ ਸਕਦਾ ਹੈ। ਸਾਇੰਸ ਦੀ ਇੱਕ ਸਾਖ ਹੈ ਜਿਹੜੀਆਂ ਬਿਮਾਰੀਆਂ ਦਾ ਇਲਾਜ ਲੱਭਦੀ ਹੈ। ਡਾਕਟਰ ਆਖੇ ਜਾਣ ਵਾਲੇ ਕੁਝ ਲੋਕ ਜਾਣਦੇ ਆ ਕਿ ਇਲਾਜ ਕਿਵੇਂ ਕੀਤਾ ਜਾਂਦਾ ਹੈ, ਉਹਨਾਂ 'ਚੋਂ ਸਾਰੇ ਤਾਂ ਨਹੀਂ ਪਰ ਚੰਗੇ ਚੰਗੇ ਜ਼ਰੂਰ ਜਾਣਦੇ ਆ। ਫਰਜ਼ ਕਰੋ ਸਾਡਾ ਬੱਚਾ ਬਿਮਾਰ ਹੋ ਜਾਂਦਾ, ਜੇ ਅਸੀਂ ਸਭ ਤੋਂ ਚੰਗੇ ਡਾਕਟਰ ਦਾ ਇਲਾਜ ਕਰਾਉਂਦੇ ਹਾਂ ਤਾਂ ਬੱਚਾ ਬਚ ਸਕਦਾ ਹੈ, ਪਰ ਜੇਕਰ ਸਾਨੂੰ ਉਹ ਖਾਸ ਡਾਕਟਰ ਨਾ ਮਿਲੇ ਜਾਂ ਅਸੀਂ ਉਸ ਸ਼ਹਿਰ ਵਿੱਚ ਹੀ ਨਹੀਂ ਰਹਿੰਦੇ ਜਿੱਥੇ ਉਹ ਰਹਿੰਦਾ, ਫਿਰ ਬੱਚਾ ਨਹੀਂ ਬਚ ਸਕਦਾ। ਸਿਰਫ ਮੇਰੀ ਪਤਨੀ ਨੂੰ ਇਸ ਗੱਲ 'ਚ ਵਿਸ਼ਵਾਸ ਨਹੀਂ ਸੀ, ਸਗੋਂ ਸਾਡੀ ਸ਼੍ਰੇਣੀ ਦੀਆਂ ਸਾਰੀਆਂ ਇਸਤਰੀਆਂ ਦਾ ਵਿਸ਼ਵਾਸ ਸੀ। ਹਰ ਕਿਸੇ ਕੋਲੋਂ ਮੇਰੀ ਪਤਨੀ ਇਹੋ ਜਿਹੀਆਂ ਗੱਲਾਂ ਹੀ ਸੁਣਦੀ ਰਹਿੰਦੀ। ਯੇ ਕਾਤਰੀਨਾ ਦੇ ਦੋ ਬੱਚੇ ਮਰ ਗਏ ਕਿਉਂਕਿ ਡਾਕਟਰ ਇਵਾਨ ਜ਼ਖਾਰਿਚ ਨੂੰ ਛੇਤੀ ਨਾ ਬੁਲਾਇਆ ਗਿਆ। ਇਵਾਨ ਜ਼ਖਾਰਿਚ ਨੇ ਮਾਰੀਆ ਇਵਾਨੋਵਨਾ ਨੂੰ ਬਚਾ ਲਿਆ। ਡਾਕਟਰ ਦੀ ਸਲਾਹ ਮੰਨ ਕੇ ਪੀਤਰੋ ਪਰਿਵਾਰ ਨੂੰ ਭਾਂਤ ਭਾਂਤ ਦੇ ਹੋਟਲਾਂ 'ਚ ਰਹਿਣਾ ਪਿਆ। ਮੇਰੀ ਪਤਨੀ ਸਾਰਾ ਦਿਨ ਦੁਖੀ ਪਰੇਸ਼ਾਨ ਹੋਣੋਂ ਕਿਵੇਂ ਬਚ ਸਕਦੀ ਸੀ, ਜਦਕਿ ਆਪਣੇ ਬੱਚਿਆਂ ਦੀ ਜ਼ਿੰਦਗੀ ਬਾਰੇ ਉਹਨੂੰ ਪਸ਼ੂਆਂ ਵਾਂਗ ਚਿੰਤਾ ਸੀ। ਉਸ ਅਨੁਸਾਰ ਬੱਚਿਆਂ ਦੀ ਜ਼ਿੰਦਗੀ ਛੇਤੀ ਤੋਂ ਛੇਤੀ ਇਹ ਗੱਲ ਜਾਣਨ ਉੱਤੇ ਨਿਰਭਰ ਸੀ ਕਿ ਕਿਸੇ ਗੱਲ ਬਾਰੇ ਡਾਕਟਰ ਇਵਾਨ ਜ਼ਖਾਰਿਚ ਦੀ ਕੀ ਰਾਏ ਸੀ। ਪਰ ਡਾਕਟਰ ਇਵਾਨ ਜ਼ਖਾਰਿਚ ਕੀ ਮਸ਼ਵਰਾ ਦੇਵੇਗਾ, ਕਿਸੇ ਨੂੰ ਕੁਛ ਪਤਾ ਨਹੀਂ ਸੀ। ਡਾਕਟਰ ਨੂੰ ਖੁਦ ਵੀ ਇਸ ਗੱਲ ਦਾ ਪਤਾ ਸੀ ਕਿ ਉਹਨੂੰ ਕੁਛ ਨਹੀਂ ਆਉਂਦਾ ਅਤੇ ਉਹ ਕੁਛ ਨਹੀਂ ਕਰ ਸਕਦਾ। ਕਿਸੇ ਸਮੇਂ ਰੱਬ ਸਬੱਬੀ ਬਣੇ ਚੰਗੇ ਪ੍ਰਭਾਵਾਂ ਦੇ ਲਾਭ ਪ੍ਰਾਪਤ ਕਰਦਾ ਹੋਇਆ ਉਹ ਲੋਕਾਂ ਦਾ ਇਹ ਵਿਸ਼ਵਾਸ ਟੁੱਟਣ ਨਹੀਂ ਸੀ ਦਿੰਦਾ ਕਿ ਉਹ ਇਲਾਜ ਕਰਨਾ ਜਾਣਦਾ। ਜੇ ਉਹ ਪੂਰੀ ਤਰ੍ਹਾਂ ਮਨੁੱਖੀ ਜੀਵ ਹੀ ਹੁੰਦੀ, ਉਹ ਪੂਰੀ ਤਰ੍ਹਾਂ ਪਰਮਾਤਮਾ 'ਤੇ ਭਰੋਸਾ ਰੱਖਦੀ। ਭਰੋਸਾ ਰੱਖਣ ਵਾਲੇ ਵਾਂਗੇ ਉਹ ਸੋਚਦੀ, ਰੱਬ ਦਿੰਦਾ ਰੱਬ ਵਾਪਸ ਲੈ ਲੈਂਦਾ, ਰੱਬ ਦੀ ਮਰਜ਼ੀ ਬਿਨਾਂ ਕੁਛ ਨਹੀਂ ਹੁੰਦਾ। ਅਤੇ ਉਹ ਇਹ ਵੀ ਸੋਚਦੀ ਕਿ ਲੋਕਾਂ ਅਤੇ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਅਤੇ ਮੌਤ ਆਦਮੀ ਦੇ ਹੱਥ ਨਹੀਂ, ਰੱਬ ਦੇ ਹੱਥ ਹੈ। ਫਿਰ ਉਹਨੂੰ ਇਸ ਖਿਆਲ ਨਾਲ ਕੋਈ ਕਸ਼ਟ ਨਾ ਹੁੰਦਾ ਕਿ ਉਹ ਆਪਣੇ ਬੱਚਿਆਂ ਨੂੰ ਬਿਮਾਰੀ ਜਾਂ ਮੌਤ ਤੋਂ ਬਚਾ ਸਕਦੀ ਸੀ। ਬੱਚਿਆਂ ਕਾਰਨ ਪਤਨੀ ਦਾ ਜੀਵਨ ਉਹਦੇ ਨਾਲ ਹੀ ਮੇਰਾ ਵੀ ਖੁਸ਼ੀ ਦੀ ਬਜਾਏ ਮੁਸੀਬਤਾਂ ਨਾਲ ਭਰਿਆ ਹੋਇਆ ਸੀ। ਹੋਰ ਤਰ੍ਹਾਂ ਇਹ ਵੀ ਹੋ ਵੀ ਕਿਵੇਂ ਸਕਦਾ ਸੀ, ਉਹਨੂੰ 24 ਘੰਟੇ ਬੱਚਿਆਂ ਦੀ ਚਿੰਤਾ ਲੱਗੀ ਰਹਿੰਦੀ। ਜੇ ਕਦੀ ਚੀਕ ਚਿਹਾੜੇ ਜਾਂ ਸਧਾਰਨ ਤੂੰ ਤੂੰ ਮੈਂ ਪਿੱਛੋਂ ਥੋੜ੍ਹੀ ਬਹੁਤ ਸ਼ਾਂਤੀ ਹੁੰਦੀ ਤਾਂ ਮੇਰਾ ਜੀ ਕਰਦਾ ਆਰਾਮ ਨਾਲ ਬਹਿ ਕੇ ਕੁਝ ਪੜ੍ਹਾਂ ਜਾਂ ਸੋਚਾਂ, ਪਰ ਜਿਵੇਂ ਹੀ ਮੈਂ ਇਕਾਗਰ ਚਿਤ ਹੁੰਦਾ ਆਵਾਜ਼ ਆਉਂਦੀ, ਮੈਂ ਕਿਹਾ ਜੀ ਵੈਸੀਆਂ ਨੇ ਉਲਟੀ ਕਰ ਦਿੱਤੀ ਹੈ, ਜਾਂ ਕੇ ਦੇਖਿਓ ਮਾਸ਼ਾ ਨੂੰ ਟੱਟੀ ਨਾਲ ਖੂਨ ਆਇਆ, ਜਾਂ ਸੁਣਦੇ ਹੋ ਜੀ ਐਂਡਰੀ ਦੇ ਸਰੀਰ 'ਤੇ ਧੱਫੜ ਹੋ ਗਏ ਮੇਰੀਆਂ। ਸ਼ਾਂਤੀ ਨਾਲ ਬਹਿ ਕੇ ਪੜ੍ਹਨ ਦੀਆਂ ਸਾਰੀਆਂ ਉਮੀਦਾਂ ਮਿੱਟੀ 'ਚ ਮਿਲ ਜਾਂਦੀਆਂ। ਸੋਚਦਾ ਕਿੱਥੇ ਜਾਵਾਂ, ਕਿਹੜੇ ਡਾਕਟਰ ਨੂੰ ਬੁਲਾਵਾਂ, ਬਿਮਾਰ ਬੱਚਿਆਂ ਨੂੰ ਦੂਜਿਆਂ ਨਾਲੋਂ ਵੱਖਰਾ ਕਿਵੇਂ ਰੱਖਿਆ ਜਾਵੇ। ਫਿਰ ਦਵਾਈਆਂ, ਥਰਮੋਮੀਟਰ, ਅਨੀਮੀਆਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਬੜੀ ਮੁਸ਼ਕਲ ਨਾਲ ਇਹ ਮੋਰਚਾ ਸਰ ਹੁੰਦਾ ਅਤੇ ਦੂਜਾ ਖੁੱਲ੍ਹ ਜਾਂਦਾ। ਸਾਵੀ ਪੱਧਰੀ ਜ਼ਿੰਦਗੀ ਦਾ ਕਿਧਰੇ ਨਾ ਨਿਸ਼ਾਨ ਨਹੀਂ। ਸਾਡੇ ਪਰਿਵਾਰ ਦਾ ਤਾਂ ਇਹ ਨਿੱਤ ਦਾ ਸੰਕਟ ਸੀ ਕਿਉਂਕਿ ਮੇਰੀ ਪਤਨੀ ਕੰਨਾਂ ਦੀ ਕੱਚੀ ਸੀ, ਉਹ ਬੱਚਿਆਂ ਨੂੰ ਬਹੁਤਾ ਹੀ ਪਿਆਰ ਕਰਦੀ ਸੀ। ਇਸ ਤਰ੍ਹਾਂ ਸਾਡੀ ਜ਼ਿੰਦਗੀ ਬੱਚਿਆਂ ਕਾਰਨ ਪਹਿਲੇ ਨਾਲੋਂ ਵੀ ਵੱਧ ਨਰਕ ਬਣ ਗਈ। ਬੱਚੇ ਸਾਡੇ ਲਈ ਝਗੜਿਆਂ ਦੇ ਨਵੇਂ ਕਾਰਨ ਬਣ ਗਏ। ਇਹ ਗੱਲ ਉਹਨਾਂ ਦੇ ਜਨਮ ਸਮੇਂ 'ਤੇ ਪ੍ਰਗਟ ਹੋ ਗਈ ਸੀ। ਜਿਉਂ ਜਿਉਂ ਉਹ ਵੱਡੇ ਹੁੰਦੇ ਗਏ, ਸਾਡੀ ਤੂੰ ਤੂੰ ਮੈਂ ਦੇ ਨਵੇਂ ਕਾਰਨ ਪੈਦਾ ਹੋਣ ਲੱਗੇ। ਜਦ ਅਸੀਂ ਲੜਦੇ ਤਾਂ ਆਪਣੇ ਲਾਡਲਿਆਂ ਨੂੰ ਹਥਿਆਰ ਬਣਾ ਕੇ ਵਰਤਦੇ। ਮੈਂ ਆਮ ਤੌਰ 'ਤੇ ਸਭ ਤੋਂ ਵੱਡੇ ਲੜਕੇ ਵੈਸੀਆਂ ਨੂੰ ਬੁਰਾ ਭਲਾ ਆਖਦਾ। ਉਹ ਆਪਣੇ ਤੀਰ ਬੇਟੀ ਲਿਜ਼ਾ ਵੱਲ ਸੇਧ ਲੈਂਦੀ। ਵੱਡੀ ਹੋ ਕੇ ਆਪਣੇ ਆਪਣੇ ਸੁਭਾਅ ਅਨੁਸਾਰ ਬੱਚੇ ਸਾਡੇ ਚੰਗੇ ਖਾਸੇ ਹਿਮਾਇਤੀ ਸਾਬਤ ਹੋਣ ਲੱਗੇ। ਬੇਟੀ ਲਿਜ਼ਾ ਹਮੇਸ਼ਾ ਮੇਰਾ ਪੱਖ ਪੂਰਦੀ ਸੀ। ਵੈਸੀਆ ਜਿਸ ਦੀ ਸ਼ਕਲ ਮਾਂ ਨਾਲ ਮਿਲਦੀ ਸੀ ਉਹਦਾ ਲਾਡਲਾ ਸੀ, ਉਸ ਵੱਲ ਹੁੰਦਾ ਸੀ। ਉਹ ਮੈਨੂੰ ਅਕਸਰ ਨਫ਼ਰਤ ਦੀ ਨਿਗਾਹ ਨਾਲ ਦੇਖਦਾ ਸੀ। ਅੰਗ 17। ਇਸ ਤਰ੍ਹਾਂ ਸਾਡੀ ਜੀਵਨ ਗੱਡੀ ਰੁੜਦੀ ਗਈ, ਸਾਡੇ ਆਪਸੀ ਸੰਬੰਧ ਜ਼ਹਿਰੀਲੇ ਹੁੰਦੇ ਗਏ। ਅਖੀਰ ਇੱਕ ਐਸੀ ਸੀਮਾ ਆ ਗਈ ਜਦ ਸਾਡੇ ਮਤਭੇਦਾਂ ਕਾਰਨ ਵੈਰ ਭਾਵਨਾ ਪੈਦਾ ਨਹੀਂ ਹੁੰਦੀ ਸੀ, ਸਗੋਂ ਵੈਰ ਭਾਵਨਾ ਕਾਰਨ ਮਤਭੇਦ ਪੈਦਾ ਹੁੰਦਾ ਸੀ।
चौथे साल असीं इस नतीजे ते पहुँच गए कि असीं एक दूजे नूं नहीं समझ सकते, ना ही एक दूजे नाल सहमत हो सकते, ते असीं एक दूजे नूं समझण की भी कोशिश ना की। बिल्कुल निगूणिया गलों च, खास करके जिन्हों का संबंध बच्चों नाल हुंदा सी, अपने अपने अलचक विचारों से डटे रहिंदे। मैं उन्होंने छड़ नहीं सकता सी, पर क्योंकि उहदे विचार मेरे विचारों नालों वखरे हुंदे सी, इसलिए अपने विचारों नूं छड्डण दा भाव सी उस अगे अपनी हार मन लैनी। हार मैं मन नहीं सी सकदा, ना ही वह मन सकती सी। वह अपने आप नूं ठीक समझदी सी, मैं अपने आप नूं ठीक समझदा सी। ते जद असीं इकट्ठे हुंदे तां असीं चुपचाप बैठे रहिंदे, जे कोई गलबात छिड़दी तां बहुत नीवें पद्धर दी, जिवें की वक्त होना है, सौण दा वेला हो गया, शाम दे खाणे च की बन रिहा, आपां कित्थे जावांगे आदि आदि। जब असीं अजिहियां निक्कियां निक्कियां गल्लां छड्ड के कोई होर गल शुरू करते, साडा पारा चढ़ जांदा, असीं अपने आपे तों बाहर हो जांदे। कॉफी, मेज़पोश, गड्डी, ताश वर्गियां निगुणियां चीज़ां की आड़ लैके, जिन्हां दी साडे लई कोई महत्ता नहीं सी हुंदी, एक दूजे नूं गालां कढ़नियां शुरू कर दिंदे। मैनूं इह मन्नण च कोई झिझक नहीं कि कदी कदी मेरे नफरत पागलपन की हद तक कपड़ जांदी। कई बार जब मैं उहनूं चाह पौंदी नूं, लत्त हिलाउंदी नूं, मूँह वल चमचा लजांदी नूं जां चाह पींदी नूं वेखदा, तां मैनूं उहदी हर हरकत उत्ते खिच चढ़दी। मेरे अंदर उस प्रति अजिही घिरना जागदी जिवें हरकतां ना बख्शे जाण वाले गुनाह होण। उस समय मैं इस गल वल ध्यान देण असमर्थ सी कि मेरे अंदर नफरत दा उबाल आउण पिछों चीज़ क्यों जाग पैंदी जिहनूं प्यार कहा जांदा है। प्यार दा दौरा, नफरत दा दौरा, प्यार दा छोटा दौरा, नफरत दा छोटा दौरा, प्यार दा तीबर दौरा, नफरत दा लंबा दौरा। उस समय सानूं इस गल दा ज्ञान नहीं सी कि प्यार ते नफरत इक्को पशु जज्बे दे सिक्के दे दो सिद्धे पुट्ठे पासे हन। जे असीं उदों इस असलियत नूं समझ जांदे तां साडी जिंदगी इक डरावना सुपना बन जांदी। असीं समझे ना ते असलियत तों बेखबर रहे। इस बंदे दी मुक्ति वी है ते सजा वी। बंदे दा जीवन ढंग किन्ना वी गलत क्यों ना होवे, वो अपनी दशा दे दुखां तों परपरदा पाउण लई अपने आप नूं धोखा दे लैंदा है। यही कुछ असीं कीता। पत्नी घर दे काम दे काम धंदियां दी भज नट्ठ च, कमरे सजाउण विच, अपना मेकअप करन विच, बच्चियां नूं कपड़े पाउण च, उहनां दी सेहत दी देखभाल करन च ते पढ़न विच अपना मन लगाई रखदी। मेरा दिल बहरावे दे साधन सी काम, शिकार ते ताश। असीं सारा समां किसे ना किसे काम च रुझे रहिंदे। असीं दोवें अनुभव करदे कि जिन्ना ज़्यादा समां रुझे रहांगे उन्ना ही बहुता असीं अगले नूं दुखी कर सकांगे। उहनूं सुनाए बिना मन ही मन अपना वींगा टेढ़ा मूँह बना के मेरे वल की देखी जानी है, तेरी चीख झाड़े ने मैनू सारी रात नहीं सौण दिता, हुण मैं एक कॉन्फ्रेंस से जाना है, पर वह मैनू सुना के आखदी तू तो सारी रात घुराड़े मारदा रहा, मैनू बच्चे ने सारी रात नहीं सौण दिता। इस तरह धोखिया की धुंद च रहन कारण असी चीज़ां की असलीयत ना देख सके। जो कुछ पिछों जाके वापरिया जेकर ना वापरता तो मैं अखीर तक यही समझते रहना सी कि हर किसी वांग मैं खासा चंगा जीवन जीव्या है। असी भावें जानी दुश्मनों वांग एक शिकंजे च जकड़े हुए सी, इको संगली नाल बन्ने हुए होने कारण एक दूजे के जीवन च जहर घोल रहे सी, फिर भी असी इस सच्चाई स्वीकार करन तों इनकारी सी। मैनूं उस वेले नहीं सी पता कि 99% जोड़े साढ़े वांग ही रहिंदे हन, ते एक अटल सच्चाई है। अपने ते दूजियां बारे मैं इस सच्चाई बारे बिल्कुल हनेरे च सां। जिंदगी च बड़े अजीब ढोर ढुकते हैं। बंदा भावें सही ढंग नाल जी रहा होए, भावें गलत ढंग नाल, मापिया के संबंध जब असह हद तक दुखदाई हो जाते हैं तो बच्चों की पढ़ाई खातर शहर की रिहायश होने की लोड़ बन जाती है। साढ़े सामने भी ये लोड़ आ खड़ी सी। वो चुप कर गया। दो बारी उन्हें उही हौके वर्गी आवाज़ पैदा की, अगला स्टेशन नेड़े ही सी। हुण की टाइम होना उन्हें पूछया, मैं देखा कि दो बज चुके सी। तुसी थकता नहीं गए, उन्हें मैं पूछया, नहीं पर तुसी बहुत जरूर थक गए होवोगे। मेरा दम घुटदा, मैं जरा बाहर वल तुरां, पानी धानी पी आवां। वो डिक्को डोले खांदा बाहर निकल गया। मैं इकला बैठा उहदियां गल्लां बारे सोचदा, इन्हां अंतर ध्यानां वांग ध्यान हो गया कि मैनूं पता भी ना लगा वो कद दूजे बूहे च दी आके अपनी सीट ते बैठ गया। धन्नवाद। अंग 18। मैं शांति नाल नहीं बोल सकता, उन्हें फिर बोलना शुरू करदिया किया। इन्हां गल्लां बारे सोचण च मैं बहुत सारिया चीज़ां नूं वक्रे रंग च देखिया। हुण मैं अपने विचार दूजियां नूं दसना चाहुंदा। असीं शहर जाके रहन लग पए,
दुखी बंदियां लई शहर विच रहना सौखा हुंदा है। उत्थे बंदा इस अहसास बिना कि बड़ी देर तो मर चुकिया है, खाक च रल चुकिया है, सैकड़े साल ज्यों सकदा है। उत्थे अपने आप नूं पछाणन लई बंदे कोल वक्त ही नहीं हुंदा। हर एक अपने अपने रुझेवियां चुलझा हुंदा उलझिया हुंदा है। वपारक लोड़ां, सेहत, कला, बच्चियां दी पढ़ाई, बच्चियां दी सेहत आदि अनेकां रुझेवे हुंदे आ उत्थे। ਅਤੇ ਅੱਜ ਫਲਾਣਾ ਤੁਹਾਡੇ ਘਰ ਆ ਰਿਹਾ, ਕੱਲ੍ਹ ਨੂੰ ਤੁਸੀਂ ਟਿਮਕਾਣੇ ਦੇ ਘਰ ਜਾਣਾ, ਅੱਜ ਇਹ ਚੀਜ਼ ਦੇਖਣੀ ਆ, ਉਹ ਸੁਣਨੀ ਆ। ਹਰ ਸ਼ਹਿਰ 'ਚ 3-4 ਹਸਤੀਆਂ ਹੁੰਦੀਆਂ ਜਿਨ੍ਹਾਂ ਪ੍ਰਤੀ ਤੁਸੀਂ ਅਵੇਸਲੇ ਨਹੀਂ ਹੋ ਸਕਦੇ। ਅਧਿਆਪਕ, ਟਿਊਟਰ, ਪ੍ਰਬੰਧਕ, ਹਰ ਕੋਈ ਤੁਹਾਡਾ ਧਿਆਨ ਮੰਗਦਾ, ਪਰ ਜ਼ਿੰਦਗੀ ਸਮੁੱਚੇ ਤੌਰ 'ਤੇ ਢੋਲ ਵਾਂਗ ਥੋਥੀ ਹੁੰਦੀ ਹੈ। ਇਸ ਤਰ੍ਹਾਂ ਅਸੀਂ ਇਕੱਠੇ ਰਹਿਣ ਲੱਗ ਪਏ। ਸਾਡਾ ਇਕੱਠੇ ਰਹਿਣ ਦਾ ਕਸ਼ਟ ਕੁਝ ਮੱਠਾ ਪੈ ਗਿਆ। ਕੁਝ ਮਹੀਨੇ ਅਸੀਂ ਨਵੇਂ ਸ਼ਹਿਰ, ਨਵੇਂ ਮਕਾਨ 'ਚ ਰਹਿਣ ਦੇ ਚਾਅ 'ਚ, ਪਿੰਡੋਂ ਸ਼ਹਿਰ, ਸ਼ਹਿਰੋਂ ਪਿੰਡ ਆਉਣ ਦੇ ਦਿਲਚਸਪ ਕੰਮ 'ਚ ਰੁੱਝੇ ਰਹੇ। ਪਹਿਲਾਂ ਸਿਆਲ ਤਾਂ ਸੁੱਖ ਸਾਂਦ ਨਾਲ ਲੰਘ ਗਿਆ, ਪਰ ਦੂਜੇ ਸਿਆਲ 'ਚ ਇੱਕ ਅਜਿਹੀ ਘਟਨਾ ਵਾਪਰੀ ਜਿਹੜੀ ਦੇਖਣ ਨੂੰ ਤਾਂ ਭਾਵੇਂ ਮਾਮੂਲੀ, ਬਿਲਕੁਲ ਨਿਗੂਣੀ ਜੀ ਜਾਪਦੀ ਸੀ, ਪਰ ਉਸ ਭਾਣੇ ਦਾ ਸਿੱਧਾ ਕਾਰਨ ਬਣ ਗਈ ਜਿਹੜਾ ਅੰਤ 'ਚ ਵਾਪਰਿਆ। ਪਤਨੀ ਕੁਝ ਬਿਮਾਰ ਰਹਿਣ ਲੱਗ ਪਈ। ਉਹਨਾਂ ਬਦਮਾਸ਼ਾਂ ਨੇ ਸਲਾਹ ਦਿੱਤੀ ਕਿ ਉਹਨੂੰ ਬੱਚੇ ਜੰਮਣੇ ਬੰਦ ਕਰ ਦੇਣੇ ਚਾਹੀਦੇ ਹੈ। ਉਹਨਾਂ ਨੇ ਉਹਨੂੰ ਅਜਿਹਾ ਕਰਨ ਦਾ ਤਰੀਕਾ ਵੀ ਸਿਖਾਇਆ, ਪਰ ਮੈਨੂੰ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗੀ। ਮੈਂ ਉਸ ਨਾਲ ਗੁੱਸੇ ਵੀ ਹੋਇਆ, ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਆਪਣੀ ਹੋਛੀ ਜ਼ਿੱਦ 'ਤੇ ਅੜੀ ਰਹੀ। ਮੈਨੂੰ ਝੁਕਣਾ ਪਿਆ। ਸਾਡੇ ਪਸ਼ੂ ਪੁਣੇ ਨੂੰ ਰੋਕਣ ਦਾ ਇੱਕੋ ਇੱਕ ਸਾਧਨ ਬੱਚੇ ਵੀ ਹੁਣ ਪਾਸੇ ਕਰਦੇ। ਜ਼ਿੰਦਗੀ ਘਿਰਨਾ ਭਰਪੂਰ ਹੋ ਗਈ। ਕਾਮਿਆਂ ਅਤੇ ਕਿਸਾਨਾਂ ਨੂੰ ਬੱਚਿਆਂ ਦੀ ਲੋੜ ਹੁੰਦੀ ਹੈ। ਉਹਨਾਂ ਵਾਸਤੇ ਆਪਣਾ ਅਤੇ ਆਪਣੇ ਬੱਚਿਆਂ ਦਾ ਪੇਟ ਭਰਨਾ ਭਾਵੇਂ ਕਿੰਨਾ ਵੀ ਔਖਾ ਕਿਉਂ ਨਾ ਹੋਵੇ, ਫਿਰ ਵੀ ਉਹਨਾਂ ਨੂੰ ਬੱਚਿਆਂ ਦੀ ਲੋੜ ਹੁੰਦੀ ਹੈ। ਇਸ ਲਈ ਉਹਨਾਂ ਦਾ ਵਿਆਹਤਾ ਜੀਵਨ ਵੀ ਜਾਇਜ਼ ਹੁੰਦਾ ਹੈ। ਪਰ ਅਸੀਂ ਉੱਚੀਆਂ ਸ਼੍ਰੇਣੀਆਂ ਵਾਲੇ ਬਿਨਾਂ ਲੋੜ ਤੋਂ ਹੀ ਬੱਚੇ ਪੈਦਾ ਕਰੀ ਜਾਂਦੇ ਹਾਂ। ਬੱਚੇ ਸਾਡੇ ਲਈ ਵਾਧੂ ਦੀ ਚਿੰਤਾ, ਵਾਧੂ ਦਾ ਖਰਚ ਹੁੰਦੇ ਹੈ, ਜਾਇਦਾਦ ਦੇ ਅਣਚਾਹੇ ਵਾਰਸ ਬਣਦੇ ਆ ਅਤੇ ਸਾਡੇ ਵਾਸਤੇ ਵਾਧੂ ਬੋਝ ਸਾਬਤ ਹੁੰਦੇ ਆ। ਅਜਿਹੀ ਹਾਲਤ 'ਚ ਆਪਣੇ ਪਸ਼ੂ ਪੁਣੇ ਨੂੰ ਜਾਇਜ਼ ਸਿੱਧ ਕਰਨ ਲਈ ਸਾਡੇ ਕੋਲ ਕੋਈ ਦਲੀਲ ਨਹੀਂ ਰਹਿ ਜਾਂਦੀ। ਅਸੀਂ ਭਾਵੇਂ ਬੱਚਿਆਂ ਤੋਂ ਛੁਟਕਾਰਾ ਪਾਉਣ ਲਈ ਬਨੌਟੀ ਢੰਗ ਤਰੀਕੇ ਵਰਤੀਏ ਜਾਂ ਸਭ ਤੋਂ ਘਿਨਾਉਣੀ ਗੱਲ ਉਹਨਾਂ ਨੂੰ ਅਣਗਹਿਲੀ 'ਚ ਹੋਈਆਂ ਗਲਤੀਆਂ ਆਖੀਏ, ਪਰ ਇਹਨਾਂ ਸਾਰੀਆਂ ਗੱਲਾਂ ਦੇ ਹੱਕ ਵਿੱਚ ਸਾਡੇ ਕੋਲ ਇੱਕ ਵੀ ਠੋਸ ਦਲੀਲ ਨਹੀਂ। ਅਸੀਂ ਇੰਨੇ ਨਿੱਘਰ ਗਏ ਹਾਂ ਕਿ ਸਾਨੂੰ ਕਿਸੇ ਦਲੀਲ ਦੀ ਲੋੜ ਹੀ ਨਹੀਂ ਮਹਿਸੂਸ ਹੁੰਦੀ। ਇਹਦੇ ਫਲਸਰੂਪ ਪੜ੍ਹੇ ਲਿਖੇ ਲੋਕਾਂ ਦੀ ਬਹੁਤ ਵੱਡੀ ਗਿਣਤੀ ਜ਼ਮੀਰ ਦੀਆਂ ਚੋਭਾਂ ਮਹਿਸੂਸ ਕੀਤੇ ਬਿਨਾਂ ਵਿਚਾਰ ਦੇ ਚਿੱਕੜ 'ਚ ਫਸ ਰਹੀ ਹੈ। ਸਾਨੂੰ ਜ਼ਮੀਰ ਦੀਆਂ ਚੋਭਾਂ ਮਹਿਸੂਸ ਵੀ ਕਿਵੇਂ ਹੋ ਸਕਦੀਆਂ, ਜਦਕਿ ਜ਼ਮੀਰ ਨਾਂ ਦੀ ਚੀਜ਼ ਹੀ ਕੋਈ ਨਹੀਂ। ਇੱਕ ਮਿੰਟ ਲਈ ਆਪਾਂ ਲੋਕ ਰਾਏ ਜਾਂ ਫੌਜਦਾਰੀ ਜ਼ਾਬਤੇ ਨੂੰ ਜ਼ਮੀਰ ਮੰਨ ਲੈਂਦੇ ਹਾਂ, ਪਰ ਇਸ ਮਾਮਲੇ 'ਚ ਇਹਨਾਂ ਦੋਨਾਂ 'ਚ ਕਿਸੇ ਦੀ ਵੀ ਉਲੰਘਣਾ ਨਹੀਂ ਹੁੰਦੀ। ਲੋਕ ਰਾਏ ਇਸ ਲਈ ਇਤਰਾਜ਼ ਨਹੀਂ ਕਰਦੀ ਕਿਉਂਕਿ ਹਰ ਕੋਈ ਇਹ ਕੰਮ ਕਰਦਾ, ਇੱਥੋਂ ਤੱਕ ਕਿ ਮਾਰੀਆ ਪਾਵਲੋਵਾਨਾ ਅਤੇ ਡਾਕਟਰ ਇਵਾਨ ਜਖਾਰਿਚ ਵਰਗੇ ਵੀ ਇਹੀ ਕਰਦੇ ਆ। ਜਿੱਥੋਂ ਤੱਕ ਫੌਜਦਾਰੀ ਜ਼ਾਬਤੇ ਦਾ ਸੰਬੰਧ ਹੈ, ਉਹ ਤੋਂ ਡਰਨ ਦੀ ਲੋੜ ਨਹੀਂ। ਕੇਵਲ ਨੀਵੀਂ ਸ਼੍ਰੇਣੀ ਦੀਆਂ ਔਰਤਾਂ ਜਾਂ ਫੌਜੀਆਂ ਦੀਆਂ ਪ੍ਰੇਮਿਕਾਵਾਂ ਹੀ ਆਪਣੇ ਬੱਚਿਆਂ ਨੂੰ ਖੂਹਾਂ ਟੋਭਿਆਂ 'ਚ ਸੁੱਟਦੀਆਂ। ਉਹਨਾਂ ਨੂੰ ਜ਼ਰੂਰ ਜੇਲ੍ਹ ਹੋਣੀ ਚਾਹੀਦੀ ਹੈ, ਪਰ ਅਸੀਂ ਤਾਂ ਸਾਰਾ ਕੁਝ ਸਮੇਂ ਸਿਰ ਡਾਕਟਰੀ ਹਦਾਇਤਾਂ ਅਨੁਸਾਰ ਕਰਦੇ ਹਾਂ। 2 ਸਾਲ ਹੋਰ ਲੰਘ ਗਏ, ਬਦਮਾਸ਼ਾਂ ਦੀਆਂ ਹਦਾਇਤਾਂ ਰੰਗ ਦਿਖਾਉਣ ਲੱਗੀਆਂ, ਉਹ ਖਿੜਨ ਲੱਗ ਪਈ, ਤਕੜੀ ਹੋ ਗਈ, ਉੱਤਰਦੀ ਗਰਮੀ ਦੇ ਫੁੱਲਾਂ ਵਾਂਗ ਮਹਿਕਣ ਲੱਗ ਪਈ। ਇਸ ਪਰਿਵਰਤਨ ਨੂੰ ਅਨੁਭਵ ਕਰਦਿਆਂ ਉਹਨੇ ਆਪਣੇ ਆਪ ਵੱਲ ਬਹੁਤ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਉਹਦੀ ਸੁੰਦਰਤਾ 'ਚ ਕੋਈ ਵੰਗਾਰਨ ਵਾਲੀ, ਹਲਚਲ ਮਚਾਉਣ ਵਾਲੀ ਚੀਜ਼ ਪੈਦਾ ਹੋਣ ਲੱਗੀ। 30 ਸਾਲ ਦੀ ਉਮਰ 'ਚ ਬੱਚੇ ਜੰਮਣ ਵੱਲੋਂ ਨਿਸ਼ਚਿੰਤ ਹੋਣ ਪਿੱਛੋਂ ਉਸ ਉੱਤੇ ਨਵੀਂ ਜਵਾਨੀ ਆ ਗਈ। ਛੰਟਵਾਂ ਗੁੰਦਵਾਂ ਸਰੀਰ, ਚਿਹਰੇ ਦਾ ਨਿਖਾਰ, ਚਾਲ ਦੀ ਮਟਕ ਦੇਖਣ ਤੋਂ ਉਹ ਆਪਣੀ ਉਮਰ ਨਾਲੋਂ ਵੀ ਛੋਟੀ ਜਾਪਣ ਲੱਗ ਪਈ ਸੀਗੀ। ਉਹ ਤਾਂ ਬੇਲਗਾਮ ਸੀ ਜਿਵੇਂ ਸਾਡੀ ਸ਼੍ਰੇਣੀ ਦੀਆਂ 99% ਇਸਤਰੀਆਂ ਹੁੰਦੀਆਂ। ਇਹ ਗੱਲ ਅਨੁਭਵ ਕਰਦੇ ਮੈਂ ਡਰ ਗਿਆ ਸੀ। ਅੰਗ 19 ਉਹ ਇੱਕਦਮ ਉੱਠਿਆ ਅਤੇ ਖਿੜਕੀ ਕੋਲ ਜਾ ਕੇ ਬਹਿ ਗਿਆ। ਮਾਫ਼ ਕਰਨਾ, ਉਹਨੇ ਖਿੜਕੀ ਵੱਲ ਮੂੰਹ ਕਰਦਿਆਂ ਕਿਹਾ। ਕੋਈ 3 ਮਿੰਟ ਉੱਥੇ ਬੈਠਾ ਉਹ ਖਿੜਕੀ ਵੱਲੋਂ ਬਾਹਰ ਦੇਖਦਾ ਰਿਹਾ, ਫਿਰ ਹੌਕਾ ਲੈ ਕੇ ਉੱਠਿਆ ਅਤੇ ਮੇਰੇ ਕੋਲ ਆ ਕੇ ਬਹਿ ਗਿਆ। ਚਿਹਰਾ ਬਦਲਿਆ ਹੋਇਆ ਸੀ, ਅੱਖਾਂ 'ਚ ਕੋਈ ਪੀੜ ਝਾਕ ਰਹੀ ਸੀ। ਬੁੱਲਾਂ ਨੂੰ ਉਹਨੇ ਇਉਂ ਬਣਾ ਰੱਖਿਆ ਸੀ ਜਿਵੇਂ ਮੁਸਕਰਾਉਣਾ ਚਾਹੁੰਦਾ ਹੋਵੇ। ਮੈਂ ਜ਼ਰਾ ਥੱਕ ਗਿਆ, ਪਰ ਗੱਲ ਮੈਂ ਜਾਰੀ ਰੱਖਾਂਗਾ। ਬਹੁਤ ਵਕਤ ਹੈ, ਅਜੇ ਤਾਂ ਪਹੁ ਵੀ ਨਹੀਂ ਫਟੀ। ਹਾਂ, ਉਹਨੇ ਸਿਗਰਟ ਲਾਈ ਅਤੇ ਬੋਲਿਆ, ਬੱਚੇ ਜੰਮਣੇ ਬੰਦ ਕਰਨ ਪਿੱਛੋਂ ਸੋਹਣੀ ਹੋ ਗਈ। ਉਹਦਾ ਸਰੀਰ ਬੇਰੀ ਦੀ ਕੱਚੀ ਕੈਲ ਵਾਂਗ ਲਚਕਦਾਰ ਹੋ ਗਿਆ। ਬੱਚਿਆਂ ਕਾਰਨ ਜੋ ਕਸ਼ਟ ਉਹਨੂੰ ਝੱਲਣੇ ਪੈਂਦੇ ਸੀ ਮੁੱਕ ਗਏ। ਉਹਦੇ ਕੇਵਲ ਕਸ਼ਟ ਹੀ ਨਹੀਂ ਮੁੱਕੇ, ਸਗੋਂ ਉਹਦੀ ਅਵਸਥਾ ਉਸ ਸ਼ਰਾਬੀ ਵਰਗੀ ਹੋ ਗਈ ਜਿਹਨੂੰ ਸ਼ਰਾਬ ਦੀ ਬੇਹੋਸ਼ੀ ਵਿੱਚੋਂ ਜਾਗਣ ਪਿੱਛੋਂ ਅਚਾਨਕ ਆਪਣੇ ਆਲੇ ਦੁਆਲੇ ਖੁਸ਼ੀਆਂ ਭਰੀ ਦੁਨੀਆ ਨਜ਼ਰ ਆਉਂਦੀ ਹੈ। ਦੁਨੀਆ ਜਿਹਨੂੰ ਉਹ ਭੁੱਲ ਚੁੱਕੀ ਸੀ, ਜਿਹਨੂੰ ਮਾਨਣ ਅਤੇ ਸਮਝਣ ਤੋਂ ਅਸਮਰਥ ਸੀ। ਸਮਾਂ ਬੀਤਦਾ ਜਾਂਦਾ, ਇਹਨੇ ਮੁੜ ਨਹੀਂ ਆਉਣਾ। ਹੁਣ ਇਹ ਖੁਸ਼ੀਆਂ ਭਰੀ ਦੁਨੀਆ ਮੇਰੇ ਹੱਥੋਂ ਐਵੇਂ ਨਹੀਂ ਤਿਲਕ ਜਾਣੀ ਚਾਹੀਦੀ। ਉਹਦੇ ਮਨ 'ਚ ਮੈਨੂੰ ਇਸ ਤਰ੍ਹਾਂ ਦੇ ਵਿਚਾਰ ਉੱਠਦੇ ਪ੍ਰਤੀਤ ਹੁੰਦੇ, ਜਾਂ ਇਉਂ ਕਹਿ ਲਓ ਜੋ ਕੁਝ ਉਹ ਅਨੁਭਵ ਨਹੀਂ ਕਰ ਰਹੀ ਸੀ ਉਹ ਤੋਂ ਵੱਖਰੀ ਤਰ੍ਹਾਂ ਉਹ ਸੋਚ ਜਾਂ ਅਨੁਭਵ ਨਹੀਂ ਕਰ ਸਕਦੀ ਸੀ। ਉਹਨੂੰ ਮੁੱਢ ਤੋਂ ਇਸ ਵਿਸ਼ਵਾਸ 'ਚ ਪਾਲਿਆ ਗਿਆ ਸੀ ਕਿ ਦੁਨੀਆ 'ਚ ਸਿਰਫ ਇੱਕੋ ਚੀਜ਼ ਖਾਤਰ
ਪਿਆਰ ਖਾਤਰ ਜਿਉਣਾ ਸਾਰਥਕ ਹੈ। ਇਸ 'ਚੋਂ ਭਾਵੇਂ ਉਹਨੂੰ ਪਿਆਰ ਦੇ ਨਾਲ ਹੋਰ ਵੀ ਬਹੁਤ ਕੁਝ ਮਿਲਿਆ, ਪਰ ਇਹ ਸਭ ਕੁਝ ਉਹਦੀਆਂ ਆਸਾਂ ਅਤੇ ਉਹਨੂੰ ਲਾਏ ਲਾਰਿਆਂ ਨਾਲੋਂ ਬਹੁਤ ਘੱਟ ਸੀ। ਹੁਣ ਉਹਨੂੰ ਡਾਕਟਰਾਂ ਦੀ ਮਿਹਰਬਾਨੀ ਨਾਲ ਪਤਾ ਲੱਗ ਗਿਆ ਸੀ ਕਿ ਬੱਚਿਆਂ ਤੋਂ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ ਹੈ। ਵਿਹਲੀ ਹੋ ਕੇ ਉਹ ਰੰਗ ਰਲੀਆਂ ਮਨਾਉਣ ਲੱਗ ਪਈ, ਨਵੇਂ ਅਨੁਭਵ ਦੀ ਮਸਤੀ 'ਚ ਮਖਮੂਰ ਹੋ ਗਈ। ਆਪਣੀ ਜ਼ਿੰਦਗੀ ਦੇ ਇੱਕੋ ਇੱਕ ਉਦੇਸ਼ ਪਿਆਰ ਕਾਰਨ ਉਸ ਉੱਤੇ ਨਵੀਂ ਜਵਾਨੀ ਆ ਗਈ, ਪਰ ਉਹਦਾ ਇਹ ਪਿਆਰ ਆਪਣੇ ਸੜੀਅਲ ਝਗੜਾਲੂ ਖੋਰੀ ਖੁਣਸੀਰ ਖਾਲੂ ਪਤੀ ਨਾਲ ਨਹੀਂ ਸੀ। ਉਹ ਕਿਸੇ ਸੱਜਰੇ ਪਵਿੱਤਰ ਪਿਆਰ ਦੇ ਸੁਪਨੇ ਲੈਣ ਲੱਗ ਪਈ। ਘੱਟੋ ਘੱਟ ਮੈਂ ਉਸ ਬਾਰੇ ਇਉਂ ਹੀ ਸੋਚਦਾ ਸੀ। ਉਹ ਆਪਣੇ ਆਪ ਨੂੰ ਇਉਂ ਬਣਾ ਸਵਾਰ ਕੇ ਰੱਖਣ ਲੱਗ ਪਈ ਜਿਵੇਂ ਉਹਨੂੰ ਕਿਸੇ ਦੇ ਆਉਣ ਦੀ ਉਡੀਕ ਹੋਵੇ। ਇਹ ਸਭ ਕੁਝ ਦੇਖ ਕੇ ਮੇਰਾ ਮੱਥਾ ਠਣਕਿਆ। ਦੂਜਿਆਂ ਨਾਲ ਗੱਲਾਂ ਕਰਨ ਸਮੇਂ ਉਹ ਦਲੇਰੀ ਨਾਲ ਮੈਨੂੰ ਸੁਣਾ ਕੇ ਆਖਦੀ, ਬੱਚਿਆਂ ਪ੍ਰਤੀ ਮਾਂ ਦਾ ਪਿਆਰ ਵੀ ਨਿਰਾ ਛਲਾਵਾ ਹੈ, ਧੋਖਾ ਹੈ। ਜਦ ਬੰਦਾ ਜਵਾਨ ਹੋਵੇ, ਜ਼ਿੰਦਗੀ ਦਾ ਸਵਾਦ ਮਾਣ ਸਕਦਾ ਹੋਵੇ, ਕਿਉਂ ਨਾ ਐਸ਼ ਕਰੇ। ਸਿੱਟਾ ਇਹ ਹੋਇਆ ਕਿ ਉਹਨੇ ਬੱਚਿਆਂ ਵੱਲ ਧਿਆਨ ਦੇਣਾ ਘੱਟ ਕਰ ਦਿੱਤਾ। ਜਿਹੜਾ ਥੋੜ੍ਹਾ ਬਹੁਤ ਧਿਆਨ ਉਹ ਦਿੰਦੀ, ਉਸ 'ਚ ਪਹਿਲਾਂ ਵਰਗੀ ਤੀਬਰਤਾ ਭਰੀ ਲਗਨ ਨਹੀਂ ਸੀ। ਹੁਣ ਉਹਦਾ ਬਹੁਤਾ ਸਮਾਂ ਆਪਣੇ ਆਪ ਨੂੰ ਨਿਖਾਰਨ ਸਵਾਰਨ, ਆਪਣੀ ਦਿੱਖ ਨੂੰ ਆਕਰਸ਼ਿਤ ਬਣਾਉਣ 'ਚ ਖਰਚ ਹੋਣ ਲੱਗ ਪਿਆ। ਸਵੈ ਕੇਂਦਰਿਤ ਰੁਝਾਵਿਆਂ ਅਤੇ ਆਨੰਦ ਪ੍ਰਾਪਤੀ ਦੇ ਉਦੇਸ਼ਾਂ ਨੇ ਅਸਲੀਅਤ ਨੂੰ ਉਹਦੀ ਨਜ਼ਰ ਤੋਂ ਉੱਜਲ ਕਰ ਦਿੱਤਾ। ਇੱਕ ਵਾਰ ਫਿਰ ਉਹਦੀਆਂ ਥੱਕੀਆਂ ਅੱਖਾਂ ਖਿੜਕੀ ਵੱਲ ਮੁੜੀਆਂ, ਛੇਤੀ ਉਹਨੇ ਆਪਣੀ ਨਜ਼ਰ ਮੇਰੇ ਵੱਲ ਫੇਰ ਲਈ। ਇਉਂ ਜਾਪਦਾ ਸੀ ਜਿਵੇਂ ਉਹਨੂੰ ਅੱਗੇ ਗੱਲ ਤੋਰਨ 'ਚ ਔਖ ਮਹਿਸੂਸ ਹੋ ਰਹੀ ਸੀ। ਫਿਰ ਉਹ ਆਦਮੀ ਆਇਆ, ਉਹ ਰੁਕ ਗਿਆ। ਉਹਨੇ 2-3 ਵਾਰ ਹੌਕੇ ਵਰਗੀ ਆਵਾਜ਼ ਪੈਦਾ ਕੀਤੀ। ਮੈਂ ਦੇਖ ਰਿਹਾ ਸੀ ਉਹਨੂੰ, ਉਹਦਾ ਨਾਂ ਲੈਣ, ਉਹਨੂੰ ਯਾਦ ਕਰਨ ਅਤੇ ਉਹਦੀ ਗੱਲ ਕਰਨ ਨਾਲ ਬਹੁਤ ਦੁੱਖ ਮਹਿਸੂਸ ਹੋ ਰਿਹਾ ਸੀ, ਪਰ ਉਹਨੇ ਬੜੀ ਮੁਸ਼ਕਲ ਨਾਲ ਆਪਣੇ ਆਪ ਨੂੰ ਬੋਲਣ ਲਈ ਤਿਆਰ ਕਰ ਲਿਆ। ਹੁਣ ਉਹਦੀ ਆਵਾਜ਼ 'ਚ ਸਭ ਬੰਨੇ ਤੋੜਨ ਵਾਲੀ ਦ੍ਰਿੜਤਾ ਸੀ। ਮੈਂ ਸਮਝਦਾ ਕਿ ਉਹ ਇੱਕ ਨੀਚ ਕਮੀਨਾ ਘਟੀਆ ਆਦਮੀ ਸੀ। ਮੈਂ ਉਹਨੂੰ ਅਜਿਹਾ ਇਸ ਲਈ ਨਹੀਂ ਆਖ ਰਿਹਾ ਕਿ ਉਹਨੇ ਮੇਰੀ ਜ਼ਿੰਦਗੀ 'ਚ ਇਸ ਤਰ੍ਹਾਂ ਦੀ ਭੂਮਿਕਾ ਨਿਭਾਈ, ਸਗੋਂ ਸੱਚਮੁੱਚ ਹੀ ਨੀਚ ਕਮੀਨਾ ਘਟੀਆ ਆਦਮੀ ਸੀ। ਉਹਦਾ ਨੀਚ ਕਮੀਨਾ ਹੋਣਾ ਹੀ ਇਸ ਗੱਲ ਦਾ ਸਬੂਤ ਹੈ ਕਿ ਮੇਰੀ ਪਤਨੀ ਕਿੰਨੀ ਗੈਰ ਜ਼ਿੰਮੇਵਾਰ ਸੀ। ਜੇ ਉਹ ਨਾ ਹੁੰਦਾ ਤਾਂ ਉਹਦੀ ਥਾਂ ਕੋਈ ਹੋਰ ਹੁੰਦਾ, ਇਸ ਗੱਲ ਨੇ ਤਾਂ ਵਾਪਰਨਾ ਹੀ ਸੀ। ਉਹ ਇੱਕ ਮਿੰਟ ਚੁੱਪ ਰਹਿ ਕੇ ਬੋਲਿਆ। ਉਹ ਸੰਗੀਤਕਾਰ ਸੀ, ਵਾਇਲਨ ਵਾਦਕ। ਉਹ ਕਸਬੀ ਸੰਗੀਤਕਾਰ ਨਹੀਂ ਸੀ, ਸਗੋਂ ਅੱਧਾ ਸੰਗੀਤਕਾਰ ਅੱਧਾ ਮਹਿਫਿਲਬਾਜ਼ ਸੀ, ਪਰ ਉਹਦਾ ਬਾਪ ਵਿਸਵੇਦਾਰ ਸੀ। ਉਹ ਮੇਰੇ ਪਿਤਾ ਜੀ ਦਾ ਗੁਆਂਢੀ ਸੀ। ਬਾਪ ਨੇ ਸਾਰੀ ਜਾਇਦਾਦ ਬਰਬਾਦ ਕਰਤੀ ਸੀ। ਦੋਵੇਂ ਵੱਡੇ ਮੁੰਡੇ ਕੰਮ ਕਰਨ ਲੱਗ ਪਏ ਸਨ। ਉਹ ਸਭ ਤੋਂ ਛੋਟਾ ਸੀ। ਉਹਨੂੰ ਪੈਰਿਸ ਉਹਦੀ ਧਰਮ ਮਾਤਾ ਕੋਲ ਭੇਜ ਦਿੱਤਾ ਗਿਆ। ਉੱਥੇ ਉਹਨੂੰ ਸੰਗੀਤ ਸਕੂਲ 'ਚ ਦਾਖਲਾ ਮਿਲ ਗਿਆ, ਕਿਉਂਕਿ ਉਸ 'ਚ ਸੰਗੀਤਕਾਰ ਬਣਨ ਦਾ ਗੁਣ ਮੌਜੂਦ ਸੀ। ਮੈਂ ਸਮਝ ਗਿਆ ਕਿ ਉਹ ਉਸ ਬਾਰੇ ਆਪਣੀ ਬਹੁਤ ਮਾੜੀ ਗੱਲ ਕਹਿਣਾ ਚਾਹੁੰਦਾ ਸੀ, ਪਰ ਆਪਣੇ ਆਪ 'ਤੇ ਕਾਬੂ ਪਾ ਕੇ ਉਹਨੇ ਗੱਲ ਅੱਗੇ ਤੋਰੀ। ਕਹਿ ਨਹੀਂ ਸਕਦਾ ਉੱਥੇ ਉਹਦਾ ਜੀਵਨ ਕਿਹਾ ਜਿਹਾ ਸੀ। ਮੈਂ ਤਾਂ ਸਿਰਫ ਇੰਨਾ ਜਾਣਦਾ ਕਿ ਉਸੇ ਸਾਲ ਜਦੋਂ ਰੂਸ ਆਇਆ ਤਾਂ ਸਾਡੇ ਘਰ ਵੀ ਆਇਆ ਸੀ। ਗਿੱਲੀਆਂ ਬਦਾਮਾਂ ਵਰਗੀਆਂ ਅੱਖਾਂ, ਮੁਸਕਰਾਉਂਦੇ ਬੁੱਲ, ਖੜੀਆਂ ਮੁੱਛਾਂ, ਨਵੇਂ ਫੈਸ਼ਨ ਦੇ ਵਾਲ, ਉਹਦੇ ਸੁਹੱਪਣ 'ਚੋਂ ਵੀ ਅਸ਼ਲੀਲਤਾ ਝਲਕਦੀ ਸੀ। ਇੰਨਾ ਬੁਰਾ ਵੀ ਨਹੀਂ ਜਿਵੇਂ ਤੀਵੀਆਂ ਆਖਿਆ ਕਰਦੀਆਂ। ਸਿਹਤ ਕਮਜ਼ੋਰ, ਪਰ ਸਰੀਰਕ ਬਣਤਰ ਇੰਨੀ ਮਾੜੀ ਨਹੀਂ ਸੀ। ਪਿੱਠਾ ਉਹਦਾ ਚੌੜਾ ਸੀ ਜਿਵੇਂ ਤੀਵੀਆਂ ਦਾ ਹੁੰਦਾ, ਇਉਂ ਕਹਿ ਲਓ ਹਫਸ਼ੀਆਂ ਵਰਗਾ ਸੀ। ਹਫਸ਼ੀ ਵੀ ਮੈਂ ਸੁਣਿਆ ਸੰਗੀਤਕਾਰ ਹੁੰਦੇ ਆ, ਮੌਕਾ ਮਿਲਣ 'ਤੇ ਉਹ ਝੱਟ ਜਾਣ ਪਛਾਣ ਪੈਦਾ ਕਰ ਲੈਂਦਾ। ਪੈਰਿਸ ਦੇ ਬਣੇ ਖਾਸ ਢੰਗ ਦੇ ਬਟਨਾਂ ਵਾਲੇ ਬੂਟ, ਭੜਕੀਲੇ ਰੰਗ ਦੀਆਂ ਟਾਈਆਂ, ਹੋਰ ਅਜਿਹੀਆਂ ਚੀਜ਼ਾਂ ਜਿਹੜੀਆਂ ਵਿਦੇਸ਼ੀ ਲੋਕ ਪੈਰਿਸ 'ਚ ਖਰੀਦ ਸਕਦੇ ਸੀ, ਅਤੇ ਜਿਹੜੀਆਂ ਚੀਜ਼ਾਂ ਆਪਣੀ ਨਵੀਨਤਾ ਅਤੇ ਮੌਲਿਕਤਾ ਕਾਰਨ ਇਸਤਰੀਆਂ ਨੂੰ ਪ੍ਰਭਾਵਿਤ ਕਰਦੀਆਂ ਸੀ, ਵਰਤਣ ਦਾ ਬਹੁਤ ਸ਼ੌਕੀਨ ਸੀ। ਹਰ ਵਕਤ ਉਹ ਉੱਪਰੀ ਜਿਹੀ ਬਨੌਟੀ ਜਿਹੀ ਖੁਸ਼ ਮਿਜਾਜ਼ੀ ਦਾ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਅਧੂਰੇ ਨਿੱਕੇ ਨਿੱਕੇ ਵਾਕਾਂ ਅਤੇ ਇਸ਼ਾਰਿਆਂ ਨਾਲ ਇਉਂ ਗੱਲਾਂ ਕਰਦਾ ਜਿਵੇਂ ਉਹਦੀਆਂ ਗੱਲਾਂ ਦਾ ਸੁਣਨ ਵਾਲਿਆਂ ਨੂੰ ਪਹਿਲਾਂ ਹੀ ਪਤਾ ਹੋਵੇ, ਅਤੇ ਹਰ ਕੋਈ ਉਹਦੇ ਬੋਲੇ ਅਧੂਰੇ ਵਾਕ ਖੁਦ ਹੀ ਪੂਰੇ ਕਰ ਲਏਗਾ। ਉਹ ਅਤੇ ਉਹਦਾ ਸੰਗੀਤ ਸਾਰੇ ਪੁਆੜੇ ਦਾ ਕਾਰਨ ਬਣ ਗਏ। ਮੁਕੱਦਮੇ 'ਚ ਇਸ ਗੱਲ 'ਤੇ ਜ਼ੋਰ ਦਿੱਤਾ ਗਿਆ ਕਿ ਸਾਰਾ ਕੁਝ ਈਰਖਾ ਕਾਰਨ ਵਾਪਰਿਆ ਸੀ, ਪਰ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਜੱਜਾਂ ਦੇ ਫੈਸਲੇ ਅਨੁਸਾਰ ਮੈਂ ਅਜਿਹਾ ਪਤੀ ਸਾਂ ਜਿਸ ਨਾਲ ਅਨਿਆਮਪੂਰਨ ਧੱਕਾ ਹੋਇਆ ਸੀ, ਅਤੇ ਮੈਂ ਆਪਣੀ ਇੱਜ਼ਤ ਦੀ ਖਾਤਰ ਆਪਣੀ ਪਤਨੀ ਦਾ ਕਤਲ ਕੀਤਾ ਸੀ। ਇਸ ਲਈ ਉਹਨਾਂ ਨੇ ਮੈਨੂੰ ਬਰੀ ਕਰ ਦਿੱਤਾ। ਮੈਂ ਉਹਨਾਂ ਨੂੰ ਅਸਲੀਅਤ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਮਝਿਆ ਕਿ ਮੈਂ ਆਪਣੀ ਪਤਨੀ ਦੇ ਚੰਗੇ ਨਾਂ ਨੂੰ ਬਦਨਾਮੀ ਤੋਂ ਬਚਾਉਣ ਦਾ ਯਤਨ ਕਰ ਰਿਹਾ ਸੀ। ਮੇਰੀ ਪਤਨੀ ਦੇ ਉਸ ਸੰਗੀਤਕਾਰ ਨਾਲ ਕਿਹੋ ਜਿਹੇ ਵੀ ਸੰਬੰਧ ਸਨ, ਮੇਰੇ ਲਈ ਜਾਂ ਮੇਰੀ ਪਤਨੀ ਲਈ ਉਹਨਾਂ ਦਾ ਕੋਈ ਮਤਲਬ ਨਹੀਂ ਸੀ। ਅਸਲੀ ਗੱਲ ਜਿਸ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਜਿਹਦਾ ਕੋਈ ਮਤਲਬ ਸੀ, ਉਹ ਸੀ ਮੇਰਾ ਪਸ਼ੂ ਪੁਣਾ। ਸਾਰਾ ਕੁਝ ਇਸੇ ਕਾਰਨ ਹੀ ਵਾਪਰਿਆ। ਸਾਡੇ ਵਿਚਕਾਰ ਇੰਨੀ ਭਿਆਨਕ ਖਾਈ ਸੀ, ਸਾਡੀ ਆਪਸੀ ਨਫ਼ਰਤ ਇੰਨੀ ਵੱਧ ਚੁੱਕੀ ਸੀ ਕਿ ਨਿੱਕੀ ਜਿਹੀ ਗੱਲ 'ਤੇ ਹੀ ਹੇਠਲੀ ਉੱਤੇ ਹੋ ਸਕਦੀ ਸੀ। ਸਾਡੇ ਝਗੜੇ ਖਤਰਨਾਕ ਰੂਪ ਧਾਰਨ ਕਰ ਚੁੱਕੇ ਸਨ। ਇਸ ਪੱਖੋਂ ਹੋਰ ਵੀ ਭਿਆਨਕ ਸਨ ਕਿ ਹਰ ਝਗੜੇ ਪਿੱਛੋਂ ਸਾਡਾ ਪਸ਼ੂ ਵੇਗ ਅੱਠਾਂ ਤੀਬਰਤਾ ਨਾਲ ਜਾਗ ਪੈਂਦਾ ਸੀ। ਜੇਕਰ ਉਹ ਆਦਮੀ ਨਾ ਆਉਂਦਾ, ਕੋਈ ਹੋਰ ਆ ਜਾਂਦਾ, ਉਤੇਜਨਾ ਪੂਰਨ
ਪ੍ਰੇਰਕ ਸ਼ਕਤੀ ਜੇਕਰ ਈਰਖਾ ਨਾ ਹੁੰਦੀ, ਕੋਈ ਹੋਰ ਸ਼ਕਤੀ ਇਹਦੀ ਥਾਂ ਲੈ ਲੈਂਦੀ। ਮੇਰਾ ਦਾਅਵਾ ਹੈ ਕਿ ਜਿਹੜੇ ਆਦਮੀ ਮੇਰੇ ਵਰਗਾ ਜੀਵਨ ਜਿਉਂਦੇ ਹੈ ਉਹ ਪੂਰੀ ਤਰ੍ਹਾਂ ਵਿਭਚਾਰੀ ਬਣ ਜਾਂਦੇ ਹੈ, ਆਪਣੀਆਂ ਪਤਨੀਆਂ ਨੂੰ ਛੱਡ ਦਿੰਦੇ ਆ, ਜਾਂ ਫਿਰ ਮੇਰੇ ਵਾਂਗ ਕਤਲ ਕਰ ਦਿੰਦੇ ਆ, ਜਾਂ ਫਿਰ ਆਤਮ ਹੱਤਿਆ ਕਰ ਲੈਂਦੇ ਆ। ਮੈਂ ਕਈ ਵਾਰ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਅਤੇ ਮੇਰੀ ਪਤਨੀ ਨੇ ਵੀ ਜ਼ਹਿਰ ਖਾ ਕੇ ਮਰਨ ਦਾ ਯਤਨ ਕੀਤਾ ਸੀ। ਅੰਗ ਬੀਮਾ। ਹਾਂ, ਅੰਤਲੀ ਘਟਨਾ ਵਾਪਰਨ ਤੋਂ ਥੋੜ੍ਹਾ ਸਮਾਂ ਪਹਿਲਾਂ ਅਸੀਂ ਇਸ ਤਰ੍ਹਾਂ ਦੇ ਹਾਲਾਤ 'ਚ ਰਹਿ ਰਹੇ ਸੀ, ਪਰ ਅਸੀਂ ਲੜਾਈ ਨਾ ਕਰਨ ਦਾ ਸਮਝੌਤਾ ਵੀ ਕਰ ਰੱਖਿਆ ਸੀ, ਜਿਹਦੀ ਸਾਨੂੰ ਪਾਲਣਾ ਕਰਨੀ ਚਾਹੀਦੀ ਸੀ। ਪਰ ਇੱਕ ਦਿਨ ਮੇਰੇ ਮੂੰਹੋਂ ਸੁਭਾਵਕ ਹੀ ਨਿਕਲ ਗਿਆ ਕਿ ਫਲਾਣੇ ਫਲਾਣੇ ਕੁੱਤੇ ਨੂੰ ਨੁਮਾਇਸ਼ 'ਚ ਮੈਡਲ ਮਿਲਿਆ। ਮੈਡਲ ਨਹੀਂ, ਕੇਵਲ ਪ੍ਰਸ਼ੰਸਾ ਪੱਤਰ ਮਿਲਿਆ। ਉਹ ਝੱਟ ਬੋਲੀ। ਅਸੀਂ ਬੈਸਣ ਲੱਗ ਪਏ, ਇੱਕ ਗੱਲ ਛੱਡਦੇ ਦੂਜੇ ਫੜ ਲੈਂਦੇ। ਅਖੀਰ ਅਸੀਂ ਤਾਨੇ ਮਿਹਣਿਆਂ 'ਤੇ ਉਤਰ ਆਏ। ਓਹੋ, ਹਰ ਕੋਈ ਗੱਲ ਇਹ ਜਾਣਦਾ, ਹਮੇਸ਼ਾ ਇਉਂ ਹੀ ਹੁੰਦਾ। ਤੂੰ ਕਿਹਾ ਸੀ, ਮੈਂ ਅਜੀ ਕੋਈ ਗੱਲ ਨਹੀਂ ਆਖੀ, ਇਹਦਾ ਮਤਲਬ ਮੈਂ ਝੂਠ ਬੋਲਦਾ। ਮੈਂ ਮਹਿਸੂਸ ਕੀਤਾ ਕਿ ਅੱਜ ਦਾ ਝਗੜਾ ਉਹਨਾਂ ਭਿਆਨਕ ਝਗੜਿਆਂ ਵਰਗਾ ਸੀ, ਜਦ ਮੇਰਾ ਜੀ ਕਰਦਾ ਹੁੰਦਾ ਸੀ ਕਿ ਜਾਂ ਤਾਂ ਮੈਂ ਉਹਨੂੰ ਕਤਲ ਕਰ ਦਿਆਂ ਜਾਂ ਆਪ ਖੁਦਕੁਸ਼ੀ ਕਰ ਲਵਾਂ। ਅਤੇ ਜਦ ਮੈਨੂੰ ਸਥਿਤੀ ਦੇ ਵਿਸਫੋਟਕ ਹੋਣ ਬਾਰੇ ਯਕੀਨ ਹੋ ਗਿਆ ਤਾਂ ਇਸ ਤੋਂ ਅੱਗ ਵਾਂਗ ਡਰਨ ਲੱਗ ਪਿਆ। ਮੈਂ ਆਪਣੇ ਆਪ ਉੱਤੇ ਜ਼ਬਤ ਰੱਖਣਾ ਚਾਹੁੰਦਾ ਸੀ, ਪਰ ਮੇਰਾ ਤਨ ਬਦਨ ਕ੍ਰੋਧ ਦੀ ਅੱਗ 'ਚ ਜਲ ਰਿਹਾ ਸੀ। ਉਹ ਵੀ ਮੇਰੇ ਵਰਗੀ ਨਹੀਂ, ਸਗੋਂ ਮੇਰੇ ਨਾਲੋਂ ਵੀ ਭੈੜੀ ਹਾਲਤ ਵਿੱਚ ਸੀ। ਮੈਂ ਜੋ ਕੁਝ ਆਖਦਾ ਉਹ ਸ਼ਬਦਾਂ ਨੂੰ ਤੋੜ ਮਰੋੜ ਕੇ ਉਲਟਾ ਹੀ ਅਰਥ ਕੱਢ ਲੈਂਦੀ ਅਤੇ ਜ਼ਹਿਰ ਭਰੇ ਸ਼ਬਦਾਂ 'ਚ ਮੋੜਵਾਂ ਉੱਤਰ ਦਿੰਦਾ। ਮੈਨੂੰ ਵੱਧ ਤੋਂ ਵੱਧ ਤੜਫਾਉਣ ਲਈ ਜਾਣ ਬੁੱਝ ਕੇ ਮੇਰੀਆਂ ਦੁੱਖ ਦੀਆਂ ਰਗਾਂ 'ਤੇ ਘੜੀ ਮੁੜੀ ਸੱਟ ਮਾਰਦੀ। ਆਖਿਰਕਾਰ ਮੈਂ ਤੈਸ਼ ਛਾ ਕੇ ਗਰਜ ਕੇ ਕਿਹਾ, ਬਕਵਾਸ ਬੰਦ ਕਰ। ਇੱਕ ਅੱਧ ਅਜਿਹੀ ਹੋਰ ਗੱਲ ਆਖੀ, ਵੱਟ ਖਾ ਕੇ ਉੱਠੀ, ਬੱਚਿਆਂ ਦੇ ਕਮਰੇ ਵੱਲ ਭੱਜ ਕੇ ਜਾਣ ਲੱਗੀ। ਮੈਂ ਚਾਹੁੰਦਾ ਸੀ ਮੇਰੀ ਪੂਰੀ ਗੱਲ ਸੁਣ ਲਵੇ। ਮੈਂ ਉਹਦੀ ਬਾਂਹ ਫੜ ਲਈ, ਉਹਨੇ ਤਾਂ ਰੌਲਾ ਪਾਉਂਦੀ ਨੇ ਇਉਂ ਸਾਰਾ ਘਰ ਸਿਰ 'ਤੇ ਚੁੱਕ ਲਿਆ ਜਿਵੇਂ ਉਹਨੂੰ ਡਾਂਗ ਵੱਜੀ ਹੋਵੇ। ਵੇ ਜਵਾਕੋ ਆਏ ਹੋਵੇ, ਭੱਜ ਕੇ ਤੁਹਾਡਾ ਬਾਪੂ ਮੈਨੂੰ ਮਾਰੀ ਜਾਂਦਾ। ਉਹ ਡੰਡ ਪਾ ਰਹੀ ਸੀ। ਕੁਫਰ ਨਾ ਤੋਲ ਕੁੱਤੀਏ, ਮੈਂ ਗਰਜਿਆ, ਤੇਰਾ ਤਾਂ ਨਿੱਤ ਦਾ ਇਹੀ ਕੰਮ ਹੈ। ਉਹਨੇ ਹੋਰ ਸ਼ੋਰ ਮਚਾਇਆ, ਬੱਚੇ ਉਹਦੀ ਸਹਾਇਤਾ ਲਈ ਭੱਜ ਕੇ ਆਏ। ਉਹਨੇ ਉਹਨਾਂ ਨੂੰ ਸ਼ਾਂਤ ਰਹਿਣ ਲਈ ਆਖਿਆ। ਐਵੇਂ ਖੇਖਣ ਨਾ ਕਰ, ਮੈਂ ਆਖਿਆ, ਤੈਨੂੰ ਤਾਂ ਮੇਰੀ ਹਰ ਗੱਲ ਖੇਖਣ ਹੀ ਲੱਗਦੀ ਹੈ, ਨਾਲੇ ਅਗਲੇ ਨੂੰ ਕਤਲ ਕਰੇ, ਨਾਲੇ ਖੇਖਣ ਪਰਖੂ, ਮੈਂ ਭੁੱਲੀ ਹੋਈ ਹਾਂ ਤੈਨੂੰ। ਰੱਬ ਕਰੇ ਤੂੰ ਮਰ ਹੀ ਜਾਵੇਂ, ਮੈਂ ਚੀਕਿਆ। ਮੈਨੂੰ ਯਾਦ ਹੈ ਮੈਂ ਆਪਣੇ ਹੀ ਬੋਲਾਂ ਤੋਂ ਭੈਭੀਤ ਹੋ ਗਿਆ। ਮੈਂ ਸਮਝਦਾ ਸੀ ਮੇਰੇ ਮੂੰਹ ਅਜਿਹੇ ਰੁੱਖੇ, ਅਜਿਹੇ ਭਿਆਨਕ ਸ਼ਬਦ ਨਹੀਂ ਨਿਕਲ ਸਕਦੇ। ਇਤਬਾਰ ਨਾ ਆਵੇ ਉਹ ਸ਼ਬਦ ਮੇਰੇ ਮੂੰਹੋਂ ਨਿਕਲੇ ਸੀ। ਇਸ ਤਰ੍ਹਾਂ ਚੀਕਣ ਤੋਂ ਪਿੱਛੋਂ ਮੈਂ ਆਪਣੇ ਪੜ੍ਹਨ ਕਮਰੇ 'ਚ ਜਾ ਵੜਿਆ। ਬਹਿ ਕੇ ਸਿਗਰਟ ਪੀਣ ਲੱਗ ਪਿਆ। ਮੈਂ ਦੇਖਿਆ ਆਪਣੀਆਂ ਚੀਜ਼ਾਂ ਵਸਤਾਂ ਇਕੱਠੀਆਂ ਕਰ ਰਹੀ ਸੀ। ਉਸ ਕੋਲ ਜਾ ਕੇ ਪੁੱਛਿਆ, ਕਿੱਥੇ ਚੱਲੀਆਂ? ਉਹਨੇ ਕੋਈ ਉੱਤਰ ਨਾ ਦਿੱਤਾ। ਮਰ ਜਿੱਧਰ ਮਰਨਾ, ਮਨ ਹੀ ਮਨ ਆਖ ਕੇ ਮੈਂ ਆਪਣੇ ਕਮਰੇ 'ਚ ਜਾ ਕੇ ਪੈ ਗਿਆ, ਸਿਗਰਟ ਪੀਣੀ ਸ਼ੁਰੂ ਕਰ ਦਿੱਤੀ। ਮੇਰੇ ਦਿਮਾਗ 'ਚ ਹਜ਼ਾਰਾਂ ਸਕੀਮਾਂ ਘੁੰਮ ਰਹੀਆਂ ਸੀ, ਕਿਵੇਂ ਉਹ ਤੋਂ ਬਦਲਾ ਲਵਾਂ, ਕਿਵੇਂ ਖਹਿੜਾ ਛੁਡਾਵਾਂ, ਗਿਲੇ ਸ਼ਿਕਵੇ ਭੁਲਾ ਕੇ ਕਿਵੇਂ ਮਨ ਮਨਾਈ ਕਰ ਲਵਾਂ, ਕਿਵੇਂ ਦੁਬਾਰਾ ਇੰਜ ਰਹਿਣਾ ਸ਼ੁਰੂ ਕਰ ਦਈਏ ਜਿਵੇਂ ਕੁਝ ਵਾਪਰਿਆ ਹੀ ਨਹੀਂ। ਸੋਚਾਂ ਦਾ ਖੂਹ ਗਿੜ ਰਿਹਾ ਸੀ, ਸਕੀਮਾਂ ਦੀਆਂ ਟਿੰਡਾਂ ਭਰ ਭਰ ਡੁੱਲ ਰਹੀਆਂ ਸੀ। ਮੈਂ ਸਿਗਰਟ 'ਤੇ ਸਿਗਰਟ ਫੂਕੀ ਜਾ ਰਿਹਾ ਸੀ। ਕਦੇ ਖਿਆਲ ਆਉਂਦਾ ਇਹਨੂੰ ਛੱਡ ਕੇ ਨੱਸ ਜਾਵਾਂ, ਕਿਤੇ ਛੁੱਪ ਜਾਵਾਂ, ਅਮਰੀਕਾ ਚਲਾ ਜਾਵਾਂ। ਕਦੇ ਕਲਪਨਾ ਕਰਦਾ ਉਹ ਤੋਂ ਬਿਨਾਂ ਜ਼ਿੰਦਗੀ ਕਿੰਨੀ ਸ਼ਾਨਦਾਰ ਹੋਏਗੀ, ਜਦ ਮੈਂ ਕਿਸੇ ਹੋਰ ਇਸਤਰੀ ਨਾਲ, ਬਿਲਕੁਲ ਵੱਖਰੀ ਕਿਸੇ ਅਦਭੁਤ ਇਸਤਰੀ ਨਾਲ ਜੀਵਨ ਸ਼ੁਰੂ ਕਰਾਂਗਾ। ਪਰ ਉਹ ਤੋਂ ਖਹਿੜਾ ਛੁਡਾਉਣ ਦੇ ਦੋ ਹੀ ਤਰੀਕੇ ਸੀ, ਜਾਂ ਤਾਂ ਮਰ ਜਾਂਦੀ ਅਤੇ ਜਾਂ ਫਿਰ ਉਹਨੂੰ ਤਲਾਕ ਦੇ ਦਿੱਤਾ ਜਾਂਦਾ। ਅਖੀਰ ਮੈਂ ਮਹਿਸੂਸ ਕੀਤਾ ਕਿ ਜੋ ਕੁਝ ਮੈਂ ਸੋਚ ਰਿਹਾ ਸੀ ਮੈਨੂੰ ਨਹੀਂ ਸੀ ਸੋਚਣਾ ਚਾਹੀਦਾ। ਘਰ 'ਚ ਜ਼ਿੰਦਗੀ ਪਹਿਲਾਂ ਵਾਂਗ ਹੀ ਤੁਰਨ ਲੱਗ ਪਈ। ਬੱਚਿਆਂ ਦੀ ਅਧਿਆਪਕਾ ਆਈ, ਉਹਨੇ ਪੁੱਛਿਆ ਮਾਲਕਣ ਕਿੱਥੇ ਗਈ ਹੈ, ਕਦੋਂ ਮੁੜੇਗੀ? ਨੌਕਰ ਨੇ ਪੁੱਛਿਆ ਮੇਜ਼ 'ਤੇ ਚਾਹ ਰੱਖ ਦੇਵਾਂ? ਮੈਂ ਖਾਣੇ ਵਾਲੇ ਕਮਰੇ 'ਚ ਗਿਆ। ਬੱਚਿਆਂ ਨੇ, ਖਾਸ ਕਰ ਲਿਜ਼ਾ ਨੇ ਜਿਹੜੀ ਹੁਣ ਸਭ ਕੁਝ ਸਮਝਦੀ ਸੀ, ਮੇਰੇ ਵੱਲ ਪਿਆਰ ਰਹਿਤ ਕਠੋਰ ਪ੍ਰਸ਼ਨ ਭਰੀਆਂ ਨਜ਼ਰਾਂ ਨਾਲ ਤੱਕਿਆ। ਸ਼ਾਮ ਵੀ ਲੰਘ ਗਈ ਪਰ ਉਹ ਵਾਪਸ ਨਾ ਆਈ। ਮੇਰੇ ਅੰਦਰ ਡਰ ਅਤੇ ਗੁੱਸਾ ਦੋ ਭਾਵਨਾਵਾਂ ਗੁੱਥਮ ਗੁੱਥਾ ਹੋ ਰਹੀਆਂ ਸੀ। ਗੁੱਸਾ ਆਖ ਰਿਹਾ ਸੀ ਉਹ ਜਾਣ ਬੁੱਝ ਕੇ ਮੈਨੂੰ ਅਤੇ ਬੱਚਿਆਂ ਨੂੰ ਪਰੇਸ਼ਾਨ ਕਰ ਰਹੀ ਸੀ, ਕਿਉਂਕਿ ਘਰ ਤਾਂ ਉਹਨੂੰ ਆਉਣਾ ਹੀ ਪੈਣਾ ਸੀ। ਪਰ ਡਰ ਆਖ ਰਿਹਾ ਸੀ ਉਹ ਸ਼ਾਇਦ ਵਾਪਸ ਨਾ ਹੀ ਆਏ, ਆਤਮ ਹੱਤਿਆ ਹੀ ਨਾ ਕਰ ਲਏ। ਮਨ 'ਚ ਆਈ ਉਹਨੂੰ ਲੱਭ ਕੇ ਲਿਆਵਾਂ, ਪਰ ਜਾਵਾਂ ਕਿੱਥੇ? ਉਹਦੀ ਭੈਣ ਦੇ ਘਰ ਜੇ ਉੱਥੇ ਜਾ ਕੇ ਉਹਨੂੰ ਘਰ ਜਾਣ ਲਈ ਆਖਦਾ ਤਾਂ ਮੈਂ ਬੇਵਕੂ ਬਣਦਾ ਸੀ। ਇਹ ਕੁਝ ਉਹ ਚਾਹੁੰਦੀ ਸੀ, ਖਸਮਾਂ ਨੂੰ ਖਾਏ, ਜੇ ਉਹ ਕਿਸੇ ਨੂੰ ਦੁਖੀ ਕਰਨ 'ਤੇ ਤੁਲੀ ਹੈ ਤਾਂ ਖੁਦ ਹੀ ਦੁਖੀ ਹੁੰਦੀ ਰਹੇ, ਬੈਠੀ ਰਹੇ ਜਿੱਥੇ ਉਹਦਾ ਜੀ ਕਰਦਾ। ਅਗਲਾ ਝਗੜਾ ਸ਼ਾਇਦ ਇਦੋਂ ਵੀ ਭੈੜਾ ਹੋਵੇ, ਪਰ ਜੇਕਰ ਉਹ ਆਪਣੀ ਭੈਣ ਦੇ ਘਰ ਨਾ ਗਈ ਹੋਈ, ਜੇ ਉਹ ਆਤਮ ਹੱਤਿਆ ਕਰਨ ਬਾਰੇ ਸੋਚ ਰਹੀ ਹੋਵੇ, ਤਾਂ ਜੇ ਆਤਮ ਹੱਤਿਆ ਕਰ ਬੈਠੀ ਹੋਵੇ ਫਿਰ ਕੀ ਬਣੇਗਾ? ਮੈਂ ਘਬਰਾ ਗਿਆ। 11 ਵੱਜ ਗਏ, ਫਿਰ 12। ਮੈਂ ਸੌਣ ਕਮਰੇ 'ਚ ਨਾ ਜਾ ਸਕਿਆ, ਫਜ਼ੂਲ ਸੀ ਉੱਥੇ ਜਾ ਕੇ ਇਕੱਲੇ ਪੈ ਰਹਿਣਾ ਅਤੇ ਸੋਚੀ ਜਾਣਾ। ਪੜ੍ਹਨ ਕਮਰੇ 'ਚ ਵੀ ਮੈਂ ਲੇਟ ਨਾ ਸਕਿਆ, ਚਿੱਠੀਆਂ ਲਿਖਣ ਜਾਂ ਕੁਝ ਪੜ੍ਹਨ 'ਚ ਰੁੱਝ ਜਾਣਾ ਚਾਹੁੰਦਾ ਸੀ, ਪਰ ਮੈਂ ਕੁਝ ਵੀ ਨਾ ਕਰ ਸਕਿਆ। ਪੜ੍ਹਨ ਕਮਰੇ 'ਚ ਇਕੱਲਾ ਹੀ ਬੈਠਾ ਰਿਹਾ, ਗੁੱਸੇ ਨਾਲ ਭਰਿਆ, ਸੋਚਾਂ ਦਾ ਬਦਲਾਇਆ। ਨਿੱਕੀ ਤੋਂ ਨਿੱਕੀ ਆਵਾਜ਼ ਨੂੰ ਮੈਂ ਬੜੇ ਧਿਆਨ ਨਾਲ ਸੁਣ ਰਿਹਾ ਸੀ। 3 ਵੱਜ ਗਏ, 4 ਵੱਜ ਗਏ, ਉਹ ਵਾਪਸ ਨਾ ਆਈ। ਤੜਕੇ ਜੇ ਮੈਨੂੰ ਨੀਂਦ ਆਈ, ਮੈਂ ਉੱਠਿਆ, ਉਹ ਅਜੇ ਵੀ ਨਹੀਂ ਸੀ ਆਈ। ਘਰ ਦਾ ਜੀਵਨ ਸ਼ੁਰੂ ਹੋ ਗਿਆ, ਹਰ ਕੋਈ ਘਬਰਾਇਆ ਸੀ, ਹਰ ਕੋਈ ਮੇਰੇ ਵੱਲ ਪ੍ਰਸ਼ਨ ਭਰੀਆਂ
ਲਾਨਤ ਭਰੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ, ਜਿਵੇਂ ਸਾਰਾ ਮੇਰਾ ਹੀ ਕਸੂਰ ਸੀ। ਮੈਨੂੰ ਦੁਖੀ ਕਰਨ ਲਈ ਉਸ ਉੱਤੇ ਗੁੱਸਾ ਅਤੇ ਉਹਦੀ ਜ਼ਿੰਦਗੀ ਦੀ ਚਿੰਤਾ, ਇਹਨਾਂ ਦੋਵਾਂ ਭਾਵਨਾਵਾਂ ਦਾ ਘੋਲ ਮੇਰੇ ਅੰਦਰ ਪਹਿਲਾਂ ਵਾਂਗ ਹੀ ਹੋ ਰਿਹਾ ਸੀ। 11 ਵਜੇ ਦੇ ਕਰੀਬ ਉਹਦੀ ਭੈਣ ਉਹਦੀ ਦੂਤ ਬਣ ਕੇ ਆਈ। ਉਹਨੇ ਬੜੇ ਸਹਿਜ ਨਾਲ ਗੱਲ ਸ਼ੁਰੂ ਕਰਦਿਆਂ ਆਖਿਆ, ਉਹਦੀ ਹਾਲਤ ਬਹੁਤ ਖਰਾਬ ਹੈ, ਕੀ ਗੱਲ ਹੋ ਗਈ? ਗੱਲ ਕੀ ਹੋਣੀ ਸੀ? ਕੁਛ ਵੀ ਨਹੀਂ, ਮੈਂ ਆਖਿਆ। ਉਹਦਾ ਸੁਭਾਅ ਹੀ ਕੱਬਾ, ਮੈਂ ਤਾਂ ਕੁਛ ਨਹੀਂ ਕਿਹਾ, ਪਰ ਇਹ ਤਾਂ ਇਉਂ ਤਾਂ ਕੰਮ ਨਹੀਂ ਚੱਲਣਾ, ਉਹਦੀ ਭੈਣ ਨੇ ਕਿਹਾ। ਇਹ ਤਾਂ ਉਹਦੇ ਅਖਤਿਆਰ ਹੈ, ਮੈਂ ਕੀ ਕਰ ਸਕਦਾ, ਮੈਂ ਆਖਿਆ। ਉਹਦੀ ਭੈਣ ਨਿਰਾਸ਼ ਹੋ ਕੇ ਮੁੜ ਗਈ। ਮੈਂ ਸਾਫ਼ ਸਾਫ਼ ਸ਼ਬਦਾਂ 'ਚ ਆਖ ਚੁੱਕਿਆ ਸੀ ਕਿ ਮੈਂ ਪਹਿਲ ਨਹੀਂ ਕਰ ਸਕਦਾ, ਪਰ ਉਹਦੇ ਜਾਣ ਪਿੱਛੋਂ ਜਦੋਂ ਮੈਂ ਬੱਚਿਆਂ ਨੂੰ ਡਰੀ ਸਹਿਮੇ ਤਰਸ ਭਰੀ ਹਾਲਤ 'ਚ ਵੇਖਿਆ ਤਾਂ ਮੈਂ ਆਪਣੇ ਫੈਸਲੇ 'ਤੇ ਦੁਬਾਰਾ ਵਿਚਾਰ ਕਰਨ ਲਈ ਤਿਆਰ ਹੋ ਗਿਆ। ਉਹਨੂੰ ਮਨਾਉਣ ਲਈ ਮੈਂ ਪਹਿਲ ਕਰਨ ਲਈ ਤਿਆਰ ਹੋ ਗਿਆ, ਪਰ ਮੈਨੂੰ ਸਮਝ ਨਹੀਂ ਸੀ ਆ ਰਹੀ ਕਿਵੇਂ ਕਰਾਂ। ਸਿਗਰੇਟ ਮੂੰਹ 'ਚ ਲੈ ਕੇ ਮੈਂ ਇੱਧਰ ਉੱਧਰ ਫਿਰਨ ਲੱਗ ਪਿਆ। ਨਾਸ਼ਤੇ ਨਾਲ ਵੋਦਕਾ ਪੀਤੀ, ਹੌਲੀ ਹੌਲੀ ਮੇਰੀ ਮਾਨਸਿਕ ਦਸ਼ਾ ਉਸ ਅਵਸਥਾ 'ਚ ਆ ਗਈ ਜਿਸ ਲਈ ਮੈਂ ਲੋਚ ਰਿਹਾ ਸੀ। ਆਪਣੇ ਫੈਸਲੇ ਦੀ ਨੀਚਤਾ ਅਤੇ ਉਜੱਡਪਣਾ ਮੇਰੀਆਂ ਨਜ਼ਰਾਂ ਤੋਂ ਓਹਲੇ ਹੋ ਗਏ। 3 ਵਜੇ ਉਹ ਘਰ ਆ ਗਈ। ਮੈਨੂੰ ਦੇਖ ਕੇ ਉਹ ਕੁਛ ਨਾ ਬੋਲੀ। ਮੈਂ ਸਮਝਿਆ ਆਪਣੇ ਕੀਤੇ 'ਤੇ ਪਛਤਾ ਰਹੀ ਸੀ। ਮੈਂ ਆਪਣੀ ਸਫਾਈ ਪੇਸ਼ ਕਰਨ ਦੇ ਖਿਆਲ ਨਾਲ ਆਇਆ। ਉਹਨੇ ਤਾਨੇ ਮਿਹਣਿਆਂ ਨੇ ਮੈਨੂੰ ਕੌੜੇ ਸ਼ਬਦ ਬੋਲਣ ਲਈ ਮਜਬੂਰ ਕੀਤਾ, ਪਰ ਉਹਨੇ ਉਸੇ ਤਰ੍ਹਾਂ ਘੁੱਟੀ ਵੱਟੀ ਨੇ ਬੁੱਲ ਟੇਰ ਕੇ ਆਖਿਆ, ਮੈਂ ਤੇਰੀਆਂ ਸਫਾਈਆਂ ਸੁਣਨ ਲਈ ਨਹੀਂ ਆਈ, ਮੈਂ ਤਾਂ ਬੱਚਿਆਂ ਨੂੰ ਲੈਣ ਆਈ ਹਾਂ, ਅਸੀਂ ਹੁਣ ਇਕੱਠੇ ਨਹੀਂ ਰਹਿ ਸਕਦੇ। ਮੈਂ ਉਹਨੂੰ ਦੱਸਣ ਦਾ ਯਤਨ ਕੀਤਾ ਕਿ ਮੇਰਾ ਕੋਈ ਕਸੂਰ ਨਹੀਂ ਸੀ, ਸਗੋਂ ਉਹਦੀਆਂ ਗੱਲਾਂ ਨੇ ਹੀ ਮੈਨੂੰ ਆਪੇ ਤੋਂ ਬਾਹਰ ਕੀਤਾ। ਕੁਛ ਚਿਰ ਉਹ ਨਫ਼ਰਤ ਨਾਲ ਘੂਰ ਕੇ ਮੈਨੂੰ ਦੇਖਦੀ ਰਹੀ, ਫਿਰ ਬੋਲੀ, ਬਹੁਤਾ ਨਾ ਬੋਲ, ਨਹੀਂ ਤਾਂ ਪਛਤਾਏਗਾ। ਮੈਂ ਆਖਿਆ, ਮੈਨੂੰ ਵੀ ਕਿਸੇ ਬਹੁਤੇ ਸੁਖਾਵੇਂ ਨਤੀਜੇ ਦੀ ਆਸ ਨਹੀਂ। ਸੁਣਦਿਆਂ ਸਾਰੋ ਅਵਾ ਤਵਾ ਬੋਲਦੀ ਆਪਣੇ ਕਮਰੇ ਵੱਲ ਦੌੜ ਗਈ। ਮੈਨੂੰ ਚਾਬੀ ਦੇ ਘੁੰਮਣ ਦੀ ਆਵਾਜ਼ ਸੁਣਾਈ ਦਿੱਤੀ। ਉਹਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ। ਮੈਂ ਦਰਵਾਜ਼ਾ ਖੜਕਾਇਆ, ਪਰ ਕੋਈ ਜਵਾਬ ਨਾ ਮਿਲਿਆ। ਫਰਸ਼ ਉੱਤੇ ਪੈਰ ਪਟਕਦਾ ਗੁੱਸੇ ਨਾਲ ਲਾਲ ਪੀਲਾ ਹੋਇਆ ਮੈਂ ਵਾਪਸ ਮੁੜ ਆਇਆ। 1/2 ਘੰਟੇ ਬਾਅਦ ਲਿਜ਼ਾ ਰੋਂਦੀ ਰੋਂਦੀ ਮੇਰੇ ਕੋਲ ਭੱਜੀ ਆਈ। ਕੀ ਗੱਲ? ਮੰਮੀ ਦੇ ਕਮਰੇ 'ਚੋਂ ਕੋਈ ਆਵਾਜ਼ ਨਹੀਂ ਆ ਰਹੀ। ਅਸੀਂ ਕਮਰੇ ਕੋਲ ਗਏ, ਸਾਰਾ ਜ਼ੋਰ ਲਾ ਕੇ ਮੈਂ ਦਰਵਾਜ਼ੇ ਨੂੰ ਧੱਕਾ ਮਾਰਿਆ, ਜੰਦਾ ਟੁੱਟ ਗਿਆ, ਤਖਤੇ ਖੁੱਲ੍ਹ ਗਏ, ਮੈਂ ਬੈੱਡ ਕੋਲ ਗਿਆ। ਉਹ ਡਰਾਉਣੀ ਹਾਲਤ ਵਿੱਚ ਬੂਟਾਂ ਸਮੇਤ ਬੇਹੋਸ਼ ਪਈ ਸੀ। ਮੇਜ਼ 'ਤੇ ਇੱਕ ਅਫੀਮ ਦੀ ਖਾਲੀ ਸ਼ੀਸ਼ੀ ਪਈ ਸੀ। ਬੜੀ ਮੁਸ਼ਕਲ ਨਾਲ ਉਹਨੂੰ ਹੋਸ਼ 'ਚ ਲਿਆਂਦਾ ਗਿਆ। ਫਿਰ ਉਹੀ ਹੰਝੂ ਹਟਕੋਰੇ ਅਤੇ ਅਖੀਰ ਸੁਲ੍ਹਾ ਸਫਾਈ ਹੋ ਗਈ, ਪਰ ਪੂਰੀ ਸੁਲ੍ਹਾ ਨਾ ਹੋਈ ਕਿਉਂਕਿ ਦੋਹਾਂ ਦੇ ਦਿਲਾਂ 'ਚ ਪੁਰਾਣੀ ਰੜਕ ਅਜੇ ਕਾਇਮ ਸੀ। ਅਸੀਂ ਦੋਵੇਂ ਇਸ ਝਗੜੇ ਲਈ ਇੱਕ ਦੂਜੇ ਨੂੰ ਕਸੂਰਵਾਰ ਸਮਝਦੇ ਸੀ। ਹਮੇਸ਼ਾ ਲਈ ਦਿਲ 'ਚ ਨਾਰਾਜ਼ਗੀ ਰੱਖ ਸਕਣਾ ਸੰਭਵ ਨਹੀਂ ਸੀ, ਇਸ ਲਈ ਜ਼ਿੰਦਗੀ ਫਿਰ ਪਹਿਲਾਂ ਵਾਂਗ ਹੀ ਰੁੜਨ ਲੱਗ ਪਈ ਸੀ। ਅਜਿਹੇ ਝਗੜੇ ਤਾਂ ਹੁੰਦੇ ਹੀ ਰਹਿੰਦੇ ਆ, ਕਦੀ ਕਦੀ ਇੱਦੋਂ ਵੀ ਭੈੜੇ ਝਗੜੇ ਹੁੰਦੇ ਆ, ਅਤੇ ਕਦੇ ਮਹੀਨੇ ਪਿੱਛੋਂ, ਕਦੇ ਹਫ਼ਤੇ ਪਿੱਛੋਂ, ਕਦੀ ਰੋਜ਼ ਝਗੜਾ ਹੋ ਜਾਂਦਾ। ਇੱਕ ਵਾਰੀ ਦੁਖੀ ਹੋ ਕੇ ਮੈਂ ਵਿਲਾਇਤ ਜਾਣ ਵਾਸਤੇ ਪਾਸਪੋਰਟ ਬਣਾਉਣ ਲਈ ਅਰਜ਼ੀ ਦੇ ਦਿੱਤੀ। ਸਾਡਾ ਝਗੜਾ 2 ਦਿਨ ਹੁੰਦਾ ਰਿਹਾ ਸੀ, ਪਰ ਫਿਰ ਅੱਧ ਪਚੱਧੀ ਸਫਾਈ ਪੇਸ਼ ਕਰਨ ਪਿੱਛੋਂ ਅੱਧ ਪਚੱਧੀ ਮਨ ਮਨਾਈ ਹੋ ਗਈ, ਮੈਂ ਨਾ ਜਾ ਸਕਿਆ। 1/21 ਇਹੋ ਜਿਹੀ ਸੀ ਸਾਡੀ ਹਾਲਤ ਜਦੋਂ ਉਹ ਆਦਮੀ ਸਾਡੀ ਜ਼ਿੰਦਗੀ 'ਚ ਦਾਖਲ ਹੋਇਆ। ਉਹਦਾ ਨਾਂ ਤਾਰੋਖਾਚੇਵਸਕੀ ਸੀ। ਮਾਸਕੋ ਆਉਣ ਸਮੇਂ ਇੱਕ ਦਿਨ ਉਹ ਮੈਨੂੰ ਮਿਲਣ ਵੀ ਆਇਆ। ਸਵੇਰ ਦਾ ਵਕਤ ਸੀ, ਮੈਂ ਉਹਦੀ ਚੰਗੀ ਆਓ ਭਗਤ ਕੀਤੀ। ਅਸੀਂ ਕਿਸੇ ਵੇਲੇ ਗੂੜੇ ਮਿੱਤਰ ਸੀ। ਗੱਲੀਬਾਤੀ ਉਹਨੇ ਪੁਰਾਣੀ ਗੂੜਤਾ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਮੁੱਢ ਤੋਂ ਹੀ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਮੈਨੂੰ ਉਹਦੀ ਮਿੱਤਰਤਾ ਦੀ ਲੋੜ ਨਹੀਂ ਸੀ। ਉਹ ਮੇਰਾ ਭਾਵ ਸਮਝ ਗਿਆ, ਉਹਨੇ ਆਪਣੇ ਆਪ ਨੂੰ ਸੰਭਾਲ ਲਿਆ। ਮੈਨੂੰ ਉਹ ਪਹਿਲੇ ਦਿਨ ਤੋਂ ਹੀ ਚੰਗਾ ਨਹੀਂ ਲੱਗਿਆ। ਪਤਾ ਨਹੀਂ ਕਿਉਂ, ਅਸੀਂ ਕਿਸੇ ਅਜੀਬ ਮਾਰੂ ਸ਼ਕਤੀ ਅਧੀਨ ਮੈਂ ਉਹਨੂੰ ਠੁਕਰਾ ਨਾ ਸਕਿਆ, ਉਹਨੂੰ ਚਲੇ ਜਾਣ ਲਈ ਨਾ ਆਖ ਸਕਿਆ, ਸਗੋਂ ਇਹਦੇ ਉਲਟ ਮੈਂ ਉਹਦਾ ਹੌਸਲਾ ਵਧਾਉਣ ਦੀ ਕੋਸ਼ਿਸ਼ ਕੀਤੀ। ਮੈਂ ਆਖਿਆ, ਮੈਨੂੰ ਕਿਸੇ ਨੇ ਦੱਸਿਆ ਤੁਸੀਂ ਵਾਇਲਨ ਵਜਾਉਣਾ ਛੱਡ ਦਿੱਤਾ। ਇਹ ਸੁਣ ਕੇ ਉਹਨੂੰ ਯਾਦ ਆਇਆ ਕਿ ਕਿਸੇ ਸਮੇਂ ਮੈਂ ਵੀ ਵਾਇਲਨ ਵਜਾਇਆ ਕਰਦਾ ਸੀ। ਮੈਂ ਉਹਨੂੰ ਦੱਸਿਆ ਕਿ ਮੈਨੂੰ ਤਾਂ ਹੁਣ ਕੋਈ ਸ਼ੌਕ ਨਹੀਂ ਰਿਹਾ, ਪਰ ਮੇਰੀ ਪਤਨੀ ਬੜਾ ਸੋਹਣਾ ਵਾਇਲਨ ਵਜਾਉਂਦੀ ਹੈ। ਅਜੀਬ ਗੱਲ ਹੈ, ਉਸ ਨਾਲ ਮੇਰੇ ਸੰਬੰਧ ਪਹਿਲੇ ਦਿਨ ਤੋਂ ਹੀ, ਪਹਿਲੀ ਘੜੀ ਤੋਂ ਹੀ ਅਜਿਹੇ ਹੋ ਗਏ ਜਿਵੇਂ ਉਹਦੇ ਆਉਣ ਦੇ ਨਤੀਜੇ ਬਾਰੇ ਮੈਨੂੰ ਪਹਿਲਾਂ ਹੀ ਖੁੜਕ ਗਈ ਹੋਵੇ। ਸਾਡੇ ਵਿਚਕਾਰ ਇੱਕ ਤਰ੍ਹਾਂ ਦਾ ਤਣਾਅ ਜਿਹਾ ਪੈਦਾ ਹੋ ਗਿਆ। ਆਪਣੀ ਪਤਨੀ ਨਾਲ ਜਦ ਮੈਂ ਉਹਦੀ ਜਾਣ ਪਛਾਣ ਕਰਾਈ ਤਾਂ ਗੱਲਬਾਤ ਇੱਕਦਮ ਸੰਗੀਤ ਬਾਰੇ ਛਿੜ ਪਈ। ਉਹਨੇ ਮੇਰੀ ਪਤਨੀ ਨਾਲ ਮਿਲ ਕੇ ਵਾਇਲਨ ਵਜਾਉਣ ਦੀ ਪੇਸ਼ਕਸ਼ ਕਰ ਦਿੱਤੀ। ਪਤਨੀ ਨੇ ਬਹੁਤ ਹੀ ਸੋਹਣੇ ਆਕਰਸ਼ਿਤ ਕਰਨ ਵਾਲੇ ਕੱਪੜੇ ਪਾਏ ਸੀ, ਜਿਵੇਂ ਕੁਝ ਸਮੇਂ ਤੋਂ ਉਹਦੀ ਆਦਤ ਬਣ ਗਈ ਸੀ। ਮੈਨੂੰ ਜਾਪਿਆ ਕਿ ਪਹਿਲੀ ਮਿਲਣੀ 'ਤੇ ਹੀ ਉਹਦੇ 'ਤੇ ਮੌਤ ਹੋ ਗਈ ਹੈ। ਕਿਸੇ ਹੋਰ ਨਾਲ ਮਿਲ ਕੇ ਵਾਇਲਨ ਵਜਾਉਣ ਦੇ ਖਿਆਲ ਨਾਲ ਉਹਨੂੰ ਚਾਹ ਚੜ ਗਿਆ, ਕਿਉਂਕਿ ਅਜਿਹਾ ਕਰਨ 'ਚ ਉਹ ਖਾਸ ਖੁਸ਼ੀ ਅਨੁਭਵ ਕਰਦੀ ਸੀ। ਕਿਸੇ ਹੋਰ ਨਾਲ ਮਿਲ ਕੇ ਵਾਇਲਨ ਵਜਾਉਣ ਦੀ ਇੱਛਾ ਪੂਰੀ ਕਰਨ ਲਈ ਉਹ ਕਈ ਵਾਰ ਥੀਏਟਰ ਵਿੱਚੋਂ ਕਿਸੇ ਵਾਇਲਨ ਵਾਦਕ ਨੂੰ ਦਿਹਾੜੀ ਉੱਤੇ ਲੈ ਵੀ ਆਉਂਦੀ ਸੀ, ਅਤੇ ਖੁਸ਼ੀ ਉਹਦੇ ਚਿਹਰੇ 'ਤੇ ਡੁੱਲ ਡੁੱਲ ਪੈ ਰਹੀ ਸੀ। ਜਦ ਉਹਨੇ ਮੇਰੇ ਵੱਲ ਦੇਖਿਆ, ਉਹ ਝੱਟ ਸਮਝ ਗਈ ਮੈਂ ਕੀ ਮਹਿਸੂਸ ਕਰ ਰਿਹਾ। ਉਹਨੇ ਆਪਣੇ ਚਿਹਰੇ ਦੀ ਹਾਵ ਭਾਵ ਇੱਕਦਮ ਬਦਲ ਲਏ। ਇਸ ਤਰ੍ਹਾਂ ਸਾਡੇ ਦੋਵਾਂ ਦੇ ਵਿਚਕਾਰ ਛਲ ਕਪਟ ਦੀ ਖੇਡ ਸ਼ੁਰੂ ਹੋ ਗਈ। ਮੈਂ ਵੀ ਅਜੇ ਦਿਲ ਫਰੇਬ ਢੰਗ ਨਾਲ ਮੁਸਕਰਾਇਆ, ਜਿਵੇਂ ਮੈਨੂੰ ਵੀ ਬਹੁਤ ਖੁਸ਼ੀ ਹੋਈ ਹੋਵੇ।
ਪਤਨੀ ਭਾਵੇਂ ਨਿਰਲੇਪ ਦਿਖਾਈ ਦੇਣ ਦਾ ਯਤਨ ਕਰ ਰਹੀ ਸੀ, ਪਰ ਈਰਖਾਲੂ ਪਤੀ ਦੀ ਝੂਠੀ ਮੁਸਕਰਾਹਟ, ਜਿਹਨੂੰ ਉਹ ਚੰਗੀ ਤਰ੍ਹਾਂ ਸਮਝਦੀ ਸੀ, ਅਤੇ ਮਹਿਮਾਨ ਦੀਆਂ ਹਵਸ ਭਰੀਆਂ ਨਜ਼ਰਾਂ ਨੇ ਉਹਦੇ ਅੰਦਰ ਹਲਚਲ ਮਚਾ ਰੱਖੀ ਸੀ। ਉਸ ਨਾਲ ਉਹਦੀ ਪਹਿਲੀ ਮਿਲਣੀ ਵੇਲੇ ਹੀ ਮੈਨੂੰ ਉਹਦੀਆਂ ਅੱਖਾਂ 'ਚ ਖਾਸ ਚਮਕ ਵਿਖਾਈ ਦਿੱਤੀ। ਹੋ ਸਕਦਾ ਮੇਰੀ ਈਰਖਾ ਨੇ ਇਹਨਾਂ ਦੋਹਾਂ ਵਿਚਕਾਰ ਬਿਜਲੀ ਦੀ ਅਜਿਹੀ ਧਾਰਾ ਪੈਦਾ ਕਰ ਦਿੱਤੀ ਸੀ, ਜਿਸ ਨਾਲ ਉਹ ਇੱਕ ਦੂਜੇ ਦੀਆਂ ਮੁਸਕਾਨਾਂ, ਨਜ਼ਰਾਂ ਅਤੇ ਚਿਹਰੇ ਦੇ ਪ੍ਰਭਾਵਾਂ ਦਾ ਹੁੰਗਾਰਾ ਭਰਨ ਲੱਗ ਪਏ ਸਨ। ਉਹ ਸ਼ਰਮਾ ਗਈ, ਉਹ ਵੀ ਸ਼ਰਮਾ ਗਿਆ, ਉਹ ਮੁਸਕਰਾਇਆ, ਉਹ ਵੀ ਮੁਸਕਰਾ ਪਈ, ਉਹ ਜਾਣ ਵਾਸਤੇ ਉੱਠਿਆ, ਮੁਸਕਰਾਉਂਦਾ ਹੋਇਆ ਆਪਣੀ ਕੰਬਦੀ ਟੰਗ ਨਾਲ ਟੋਪੀ ਲਗਾ ਕੇ ਖੜ ਗਿਆ। ਉਹ ਸਾਡੇ ਵੱਲ ਇਉਂ ਤੱਕ ਰਿਹਾ ਸੀ ਜਿਵੇਂ ਜਾਣਨਾ ਚਾਹੁੰਦਾ ਹੋਵੇ ਕਿ ਅਸੀਂ ਕੀ ਮਹਿਸੂਸ ਕਰਦੇ ਹਾਂ। ਉਹ ਘੜੀ ਮੇਰੇ ਦਿਮਾਗ 'ਚ ਉੱਕਰੀ ਪਈ ਹੈ, ਕਿਉਂਕਿ ਉਸ ਘੜੀ ਮੈਂ ਆਪਣੇ ਆਪ ਨੂੰ ਉਹਨੂੰ ਦੁਬਾਰਾ ਘਰ ਆਉਣ ਦਾ ਸੱਦਾ ਦੇਣ ਤੋਂ ਰੋਕ ਸਕਦਾ ਸੀ। ਫਿਰ ਜੋ ਕੁਝ ਵਾਪਰਿਆ, ਜਿਹਾ ਕੁਝ ਵੀ ਨਹੀਂ ਸੀ ਵਾਪਰਨਾ। ਪਹਿਲਾਂ ਮੈਂ ਉਸ ਵੱਲ ਦੇਖਿਆ, ਫਿਰ ਪਤਨੀ ਵੱਲ ਦੇਖ ਕੇ ਮਨ ਹੀ ਮਨ ਆਖਿਆ, ਇਹ ਨਾ ਸੋਚ ਮੈਨੂੰ ਈਰਖਾ ਹੈ। ਫਿਰ ਮਨ ਹੀ ਮਨ ਸੰਗੀਤਕਾਰ ਨੂੰ ਆਖਿਆ, ਤੂੰ ਇਹ ਨਾ ਸਮਝੀ ਕਿ ਮੈਂ ਤੇਰੇ ਤੋਂ ਡਰਦਾ। ਫਿਰ ਮੈਂ ਬੋਲ ਕੇ ਉਹਨੂੰ ਆਖਿਆ ਕਿ ਕਿਸੇ ਦਿਨ ਉਹ ਸਾਡੇ ਘਰ ਆਵੇ ਅਤੇ ਮੇਰੀ ਪਤਨੀ ਨਾਲ ਮਿਲ ਕੇ ਵਾਇਲਨ ਵਜਾਵੇ। ਪਤਨੀ ਸੁਣ ਕੇ ਹੈਰਾਨ ਹੋ ਗਈ, ਮੇਰੇ ਵੱਲ ਵੇਖ ਕੇ ਸ਼ਰਮਾ ਗਈ। ਫਿਰ ਉਹ ਜਿਵੇਂ ਕਿਸੇ ਗੱਲੋਂ ਡਰ ਗਈ ਹੋਵੇ, ਨਹੀਂ ਨਹੀਂ ਕਰਦੀ ਆਖਣ ਲੱਗੀ ਕਿ ਕਿਸੇ ਨਾਲ ਮਿਲ ਕੇ ਵਜਾਉਣ ਜੋਗਾ ਵਾਇਲਨ ਤਾਂ ਉਹ ਨਹੀਂ ਜਾਣਦੀ। ਉਹਦੇ ਇਸ ਤਰ੍ਹਾਂ ਇਨਕਾਰ ਕਰਨ 'ਤੇ ਮੈਂ ਸਗੋਂ ਹੋਰ ਚਿੜ ਗਿਆ। ਸੰਗੀਤਕਾਰ ਨੂੰ ਆਖਿਆ, ਉਹ ਜ਼ਰੂਰ ਆਵੇ। ਛੋਲੇ ਕਦਮੀ ਤੁਰਦਾ ਜਦੋਂ ਕਿਸੇ ਪੰਛੀ ਵਾਂਗ ਟਪੂਸੀਆਂ ਮਾਰਦਾ ਕਮਰੇ 'ਚੋਂ ਬਾਹਰ ਨਿਕਲਿਆ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਮੈਂ ਕਿਹੋ ਜਿਹੇ ਅਜੀਬ ਭਾਵਨਾ ਨਾਲ ਉਹਦੇ ਵਾਲਾਂ ਹੇਠੋਂ ਨਜ਼ਰ ਆ ਰਹੀ ਉਹਦੀ ਗੋਰੀ ਗਰਦਨ ਨੂੰ ਕਿਵੇਂ ਗੌਹ ਨਾਲ ਵੇਖਦਾ ਸੀ। ਮੈਂ ਮੰਨਦਾ ਕਿ ਮੇਰੇ ਲਈ ਉਸ ਕੋਲ ਬੈਠਣਾ ਬਹੁਤ ਵੱਡਾ ਮਾਨਸਿਕ ਸੰਤਾਪ ਸੀ, ਫਿਰ ਵੀ ਮੈਂ ਸੋਚਿਆ ਇਹ ਸਭ ਮੇਰੇ 'ਤੇ ਨਿਰਭਰ ਕਰਦਾ ਕਿ ਉਹਨੂੰ ਦੁਬਾਰਾ ਮਿਲਾਂ ਜਾਂ ਨਾ ਮਿਲਾਂ। ਮੈਂ ਉਹ ਤੋਂ ਡਰਦਾ ਸੀ ਨਹੀਂ, ਮੈਂ ਉਹ ਤੋਂ ਡਰਦਾ ਨਹੀਂ। ਮੈਂ ਸੋਚਿਆ ਕਿ ਇਹ ਗੱਲ ਤਾਂ ਬਹੁਤ ਹੀ ਅਪਮਾਨਜਨਕ ਹੋਏਗੀ। ਹਾਲ ਕਮਰੇ 'ਚ ਬੈਠੀ ਪਤਨੀ ਨੂੰ ਸੁਣਾ ਕੇ ਮੈਂ ਸੰਗੀਤਕਾਰ ਨੂੰ ਤਾਕੀਦ ਕੀਤੀ ਕਿ ਅੱਜ ਸ਼ਾਮ ਨੂੰ ਵਾਇਲਨ ਲੈ ਕੇ ਆ ਜਾਏ। ਉਸੇ ਸ਼ਾਮ ਉਹ ਵਾਇਲਨ ਲੈ ਕੇ ਆ ਗਿਆ। ਉਹਨਾਂ ਦੋਹਾਂ ਨੇ ਮਿਲ ਕੇ ਸਾਜ਼ ਵਜਾਏ, ਪਰ ਕੋਈ ਖਾਸ ਗੱਲ ਨਾ ਬਣੀ। ਉਹਨਾਂ ਕੋਲ ਸਹੀ ਸੰਗੀਤ ਨਹੀਂ ਸੀ, ਜੋ ਕੁਝ ਉਹਨਾਂ ਸੁਣਾਇਆ ਮੇਰੀ ਪਤਨੀ ਬਿਨਾਂ ਅਭਿਆਸ ਉਹ ਕੁਝ ਨਹੀਂ ਵਜਾ ਸਕਦੀ ਸੀ। ਮੈਨੂੰ ਵੀ ਸੰਗੀਤ ਦਾ ਸ਼ੌਕ, ਬਹੁਤ ਸ਼ੌਕ ਸੀ, ਪਰ ਅਜਿਹੀ ਆਪਣੀ ਯੋਗਤਾ ਅਨੁਸਾਰ ਮੈਂ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ। ਉਹਨਾਂ ਨੇ ਕੁਝ ਅਸ਼ਬਦ ਗੀਤ ਗਾਏ, ਮੁਜ਼ਾਰਟ ਸੋਨਾਟਾ ਵਰਗੀਆਂ ਕਈ ਚੰਗੀਆਂ ਚੀਜ਼ਾਂ ਵੀ ਗਾਈਆਂ। ਸੰਗੀਤਕਾਰ ਨੇ ਬਹੁਤ ਸੋਹਣਾ ਵਾਇਲਨ ਵਜਾ ਕੇ ਬਹੁਤ ਹੀ ਕਮਾਲ ਦੀਆਂ ਧੁਨਾਂ ਸੁਣਾਈਆਂ। ਕੁਦਰਤੀ ਉਹਦੀ ਸੰਗੀਤ ਕਲਾ ਮੇਰੀ ਪਤਨੀ ਨਾਲੋਂ ਬਹੁਤ ਉੱਤਮ ਸੀ। ਉਹਦੀ ਸਹਾਇਤਾ ਕਰਨ ਦੇ ਨਾਲ ਨਾਲ ਉਹਦੀ ਸਤਿਕਾਰ ਭਰੀ ਪ੍ਰਸ਼ੰਸਾ ਵੀ ਕਰੀ ਜਾ ਰਿਹਾ ਸੀ। ਉਹਦਾ ਵਿਹਾਰ ਪ੍ਰਸ਼ੰਸਾ ਯੋਗ ਸੀ। ਮੈਂ ਵੀ ਇਹੀ ਜ਼ਾਹਰ ਕਰ ਰਿਹਾ ਸੀ ਕਿ ਮੈਨੂੰ ਵੀ ਕੇਵਲ ਸੰਗੀਤ 'ਚ ਦਿਲਚਸਪੀ ਸੀ, ਪਰ ਅੰਦਰੋਂ ਅੰਦਰੀ ਮੈਂ ਈਰਖਾ ਦੀ ਅੱਗ 'ਚ ਸੜ ਰਿਹਾ ਸੀ। ਜਦ ਵੀ ਉਹਨਾਂ ਦੀਆਂ ਅੱਖਾਂ 'ਚਾਰ ਹੁੰਦੀਆਂ, ਮੈਨੂੰ ਉਹਨਾਂ ਅੰਦਰ ਦਬਕਿਆ ਬੈਠਾ ਹੈਵਾਨ ਨਜ਼ਰ ਆਉਂਦਾ, ਜਿਹੜਾ ਉਹਨਾਂ ਦੀਆਂ ਸਮਾਜਿਕ ਪੁਜ਼ੀਸ਼ਨਾਂ ਦੇ ਸਾਰੇ ਨਿਯਮਾਂ ਦੀ ਉਲੰਘਣਾ ਕਰਕੇ ਪੁੱਛਦਾ ਹੋਇਆ ਸੁਣਾਈ ਦਿੰਦਾ, ਇਜਾਜ਼ਤ ਹੈ? ਅੱਗੋਂ ਮਿਲਿਆ ਉੱਤਰ ਵੀ ਸੁਣਦਾ, ਹਾਂ ਕਿਉਂ ਨਹੀਂ। ਮੈਂ ਦੇਖਿਆ ਮਾਸਕੋ ਦੀ ਤੀਵੀਂ ਮੇਰੀ ਪਤਨੀ ਨੂੰ ਆਪਣੀਆਂ ਆਸਾਂ ਨਾਲੋਂ ਵੀ ਵੱਧ ਖੂਬਸੂਰਤ ਦੇਖ ਕੇ ਉਹ ਖੁਸ਼ ਹੋਇਆ ਸੀ। ਉਹਨੂੰ ਪੂਰਾ ਵਿਸ਼ਵਾਸ ਸੀ ਕਿ ਉਹਨੂੰ ਅਪਣਾ ਲਏਗੀ, ਪਰ ਮੁੱਖ ਸਮੱਸਿਆ ਤਾਂ ਉਹਦੇ ਅਸਹਿ ਪਤੀ ਨੂੰ ਪਾਸੇ ਕਰਨ ਦੀ ਸੀ। ਜੇਕਰ ਮੈਂ ਖੁਦ ਪਵਿੱਤਰ ਹੁੰਦਾ ਤਾਂ ਮੈਂ ਸ਼ਾਇਦ ਇਸ ਗੱਲ ਨੂੰ ਅਨੁਭਵ ਨਾ ਕਰ ਸਕਦਾ, ਪਰ ਵਿਆਹ ਤੋਂ ਪਹਿਲਾਂ ਹੋਰਾਂ ਵਾਂਗ ਇਸਤਰੀਆਂ ਬਾਰੇ ਮੇਰੇ ਵਿਚਾਰ ਵੀ ਉਸ ਵਰਗੇ ਹੀ ਸਨ। ਜਦ ਮੈਨੂੰ ਇਸ ਗੱਲ ਦਾ ਯਕੀਨ ਹੋ ਗਿਆ ਕਿ ਸਰੀਰਕ ਪਿਆਰ ਦੀਆਂ ਸੰਖੇਪ ਘੜੀਆਂ ਤੋਂ ਬਿਨਾਂ ਪਤਨੀ ਦੇ ਦਿਲ 'ਚ ਮੇਰੇ ਲਈ ਨਫ਼ਰਤ ਭਰੀ ਸੜੇਵੇਂ ਦੀ ਭਾਵਨਾ ਹੀ ਸੀ, ਤਾਂ ਮੇਰੀਆਂ ਮਾਨਸਿਕ ਪੀੜਾਂ ਹੋਰ ਵੀ ਵੱਧ ਗਈਆਂ। ਖਾਸ ਸੰਗੀਤਕ ਪ੍ਰਤਿਭਾ ਨਾਲ ਇਕੱਠੇ ਵਾਇਲਨ ਵਜਾਉਣ ਦੀ ਨੇੜਤਾ ਕਾਰਨ ਉਹਦੇ ਸੰਵੇਦਨਸ਼ੀਲ ਕੋਮਲ ਸੁਭਾਅ ਅਤੇ ਸੰਗੀਤ ਦੇ ਪ੍ਰਭਾਵ ਸਦਕਾ ਆਪਣੇ ਲਈ ਉਹਦਾ ਪਿਆਰ ਹੀ ਨਹੀਂ ਜਗਾ ਲਏਗਾ, ਸਗੋਂ ਇੱਕ ਸਕਿੰਟ ਸੋਚੇ ਬਿਨਾਂ ਉਹਨੂੰ ਚਕਾਚੂੰਦ ਕਰਕੇ ਉਹਨੂੰ ਆਪਣੀਆਂ ਉਂਗਲਾਂ 'ਤੇ ਨਚਾਏਗਾ, ਜੋ ਮਰਜ਼ੀ ਉਸ ਨਾਲ ਕਰੇਗਾ, ਇਹ ਮੈਂ ਸੋਚ ਰਿਹਾ ਸੀ। ਪਰ ਮੈਂ ਅਜਿਹਾ ਹੋਣਾ ਕਦੇ ਬਰਦਾਸ਼ਤ ਨਹੀਂ ਸੀ ਕਰ ਸਕਦਾ। ਜੋ ਕੁਝ ਹੋ ਰਿਹਾ ਸੀ ਮੈਂ ਉਹਨੂੰ ਦੇਖੇ ਬਿਨਾਂ ਨਹੀਂ ਸੀ ਰਹਿ ਸਕਦਾ। ਇਹਦੇ ਬਾਵਜੂਦ ਜਾਂ ਸ਼ਾਇਦ ਇਸੇ ਕਾਰਨ ਕੋਈ ਸ਼ਕਤੀ ਮੇਰੀ ਮਰਜ਼ੀ ਦੇ ਵਿਰੁੱਧ ਮੈਨੂੰ ਮਜਬੂਰ ਕਰ ਰਹੀ ਸੀ ਕਿ ਮੈਂ ਉਸ ਨਾਲ ਖਾਸ ਲਿਹਾਜ਼ ਨਾਲ ਪੇਸ਼ ਆਵਾਂ। ਅਜਿਹਾ ਕੁਛ ਸ਼ਾਇਦ ਮੈਂ ਪਤਨੀ ਨੂੰ ਦਿਖਾਉਣ ਲਈ ਕਰ ਰਿਹਾ ਸੀ, ਜੇ ਮੈਂ ਉਹ ਤੋਂ ਡਰਦਾ ਨਹੀਂ, ਜਾਂ ਸ਼ਾਇਦ ਆਪਣੇ ਆਪ ਨੂੰ ਧੋਖਾ ਦੇਣ ਲਈ ਕਰਦਾ ਸੀ। ਪਰ ਇੱਕ ਗੱਲ ਜ਼ਰੂਰ ਸੀ ਕਿ ਸ਼ੁਰੂ ਤੋਂ ਹੀ ਮੈਨੂੰ ਉਸ ਨਾਲ ਸਿੱਧਾ ਸਪਸ਼ਟ ਹੋਣਾ ਅਸੰਭਵ ਜਾਪਦਾ ਸੀ। ਸ਼ਾਮ ਦੇ ਖਾਣੇ ਤੱਕ ਮੈਂ ਉਹਨੂੰ ਮਹਿੰਗੀਆਂ ਮਹਿੰਗੀਆਂ ਸ਼ਰਾਬਾਂ ਪਿਲਾਈਆਂ, ਦਿਲ ਖੋਲ੍ਹ ਕੇ ਉਹਦੇ ਸੰਗੀਤ ਦੀ ਪ੍ਰਸ਼ੰਸਾ ਕੀਤੀ। ਤੁਰਨ ਸਮੇਂ ਆਉਂਦੇ ਐਤਵਾਰ ਨੂੰ ਫਿਰ ਸਾਡੇ ਘਰ ਦਾ ਸੱਦਾ ਦਿੱਤਾ। ਪਤਨੀ ਨਾਲ ਮਿਲ ਕੇ ਸੰਗੀਤ ਕਰਨ ਦਾ ਵਾਅਦਾ ਉਹਨੂੰ ਇੱਕ ਵਾਰੀ ਫਿਰ ਯਾਦ ਕਰਾਇਆ। ਉਹ ਬਹੁਤ ਵਿਆਕੁਲ ਨਜ਼ਰ ਆ ਰਿਹਾ ਸੀ। ਬੈਠੇ ਬੈਠੇ ਹੀ ਉਹਨੇ ਆਪਣੀ ਥਾਂ ਬਦਲ ਕੇ ਹੌਕਾ ਲਿਆ ਅਤੇ ਬੋਲਿਆ, ਉਸ ਆਦਮੀ ਨੇ ਕਿਵੇਂ ਮੇਰੇ ਉੱਤੇ ਅਸਰ ਕੀਤਾ, ਇਹ ਵੀ ਅਜੀਬ ਕਹਾਣੀ ਹੈ। ਆਪਣੇ ਵਿਚਾਰਾਂ ਨੂੰ ਇਕਾਗਰ ਕਰਨ ਦੀ ਕੋਸ਼ਿਸ਼ ਕਰਦਿਆਂ ਉਹਨੇ ਆਖਿਆ, 3-4 ਦਿਨਾਂ ਪਿੱਛੋਂ ਜਦ ਮੈਂ ਇੱਕ ਨੁਮਾਇਸ਼ ਵੇਖ ਕੇ ਵਾਪਸ ਘਰ ਆਉਣ ਸਮੇਂ
ਹਾਲ ਕਮਰੇ 'ਚ ਦਾਖਲ ਹੋਇਆ ਤਾਂ ਮੈਨੂੰ ਅਚਾਨਕ ਆਪਣਾ ਦਿਲ ਪੱਥਰ ਵਾਂਗ ਭਾਰੀ ਮਹਿਸੂਸ ਹੋਇਆ। ਸਮਝ ਨਾ ਆਵੇ ਆਖਿਰ ਅਜਿਹਾ ਕਿਉਂ ਸੀ। ਅਸਲ 'ਚ ਡਿਊਟੀ 'ਚ ਦੇਖੀ ਉਹ ਚੀਜ਼ ਜਿਹਨੇ ਮੈਨੂੰ ਸੰਗੀਤਕਾਰ ਦਾ ਚੇਤਾ ਕਰਾਤਾ ਸੀ। ਆਪਣੇ ਪੜ੍ਹਨ ਕਮਰੇ 'ਚ ਪਹੁੰਚ ਕੇ ਮੈਨੂੰ ਸਮਝ ਆ ਗਈ ਕਿ ਇਹ ਕੀ ਚੀਜ਼ ਹੈ। ਆਪਣੀ ਤਸੱਲੀ ਵਾਸਤੇ ਮੈਂ ਵਾਪਸ ਡਿਊਟੀ 'ਚ ਗਿਆ। ਮੈਨੂੰ ਕੋਈ ਗਲਤੀ ਨਹੀਂ ਸੀ ਲੱਗੀ। ਉੱਥੇ ਉਹਦਾ ਨਵੇਂ ਫੈਸ਼ਨ ਦਾ ਕੋਟ ਲਟਕ ਰਿਹਾ ਸੀ। ਅਚੇਤ ਹੀ ਮੈਂ ਉਹਦੀ ਹਰ ਚੀਜ਼ ਵੱਲ ਧਿਆਨ ਦੇਣ ਲੱਗ ਪਿਆ ਸੀ। ਮੈਂ ਪੁੱਛਗਿੱਛ ਕੀਤੀ, ਠੀਕ, ਉਹ ਅੰਦਰ ਹੀ ਸੀ। ਬੈਠਕ ਵਿੱਚੋਂ ਜਾਣ ਦੀ ਬਜਾਏ ਮੈਂ ਬੱਚਿਆਂ ਦੇ ਕਮਰੇ ਵਿੱਚ ਦੀ ਹੋ ਕੇ ਸਵਾਗਤੀ ਕਮਰੇ 'ਚ ਗਿਆ। ਮੇਰੀ ਬੇਟੀ ਲੀਜ਼ਾ ਆਪਣੀਆਂ ਕਿਤਾਬਾਂ ਪੜ੍ਹਨ 'ਚ ਮਗਨ ਸੀ। ਆਇਆ ਛੋਟੇ ਬੱਚੇ ਨੂੰ ਗੋਦ 'ਚ ਲੈ ਕੇ ਬੈਠੀ, ਮੇਜ਼ ਉੱਤੇ ਕੋਈ ਢੱਕਣ ਜਿਹਾ ਘੁਮਾ ਰਹੀ ਸੀ, ਪਰ ਮੈਨੂੰ ਪਿਆਨੋ ਦੀ ਟੁੰਨ ਟੁੰਨ ਅਤੇ ਉਹਨਾਂ ਦੋਨਾਂ ਦੀਆਂ ਆਵਾਜ਼ਾਂ ਸੁਣ ਰਹੀਆਂ ਸੀ। ਮੈਂ ਤਖਤਿਆਂ ਨਾਲ ਕੰਨ ਲਾ ਕੇ ਸੁਣਨ ਦਾ ਯਤਨ ਕੀਤਾ, ਪਰ ਕੋਈ ਵੀ ਗੱਲ ਮੇਰੇ ਪੱਲੇ ਨਾ ਪਈ। ਇਹ ਗੱਲ ਸਪਸ਼ਟ ਸੀ ਕਿ ਪਿਆਨੋ ਸਿਰਫ ਗੱਲਾਂ ਅਤੇ ਚੁੰਮਣਾਂ ਦੀ ਆਵਾਜ਼ ਨੂੰ ਹੀ ਬਾਹਰ ਜਾਣ ਤੋਂ ਰੋਕਣ ਦੀ ਨੀਤ ਨਾਲ ਵਜਾਇਆ ਜਾ ਰਿਹਾ ਸੀ। ਹੇ ਭਗਵਾਨ, ਉਦੋਂ ਮੈਨੂੰ ਕੀ ਹੋ ਗਿਆ ਸੀ? ਉਸ ਸਮੇਂ ਮੇਰੇ ਅੰਦਰ ਜਾਗੇ ਹੈਵਾਨੀ ਸ਼ੈਤਾਨ ਨੂੰ ਯਾਦ ਕਰਕੇ ਮੈਨੂੰ ਕਾਂਬਾ ਛਿੜ ਜਾਂਦਾ, ਜਿਵੇਂ ਕਿਸੇ ਨੇ ਮੇਰੇ ਦਿਲ ਦਾ ਰੁੱਗ ਭਰ ਲਿਆ ਹੋਵੇ। ਦਿਲ ਦੀ ਧੜਕਣ ਬੰਦ ਹੋ ਗਈ, ਫਿਰ ਹਥੌੜੇ ਵਾਂਗ ਠਾਹ ਠਾਹ ਵੱਜਣ ਲੱਗ ਪਿਆ। ਮੈਨੂੰ ਆਪਣੇ ਆਪ ਉੱਤੇ ਤਰਸ ਆ ਰਿਹਾ ਸੀ। ਆਦਮੀ ਜਦ ਗੁੱਸੇ 'ਚ ਹੋਵੇ ਤਾਂ ਇੰਝ ਹੀ ਹੁੰਦਾ। ਬੱਚਿਆਂ ਦੇ ਸਾਹਮਣੇ, ਆਇਆ ਦੇ ਸਾਹਮਣੇ ਮੈਂ ਸੋਚਿਆ, ਬੇਟੀ ਲੀਜ਼ਾ ਨੇ ਜਿਸ ਅਜੀਬ ਢੰਗ ਨਾਲ ਮੇਰੇ ਵੱਲ ਵੇਖਿਆ, ਮੈਂ ਅੰਦਾਜ਼ਾ ਲਾਇਆ ਕਿ ਮੈਂ ਜ਼ਰੂਰ ਹੀ ਬਹੁਤ ਭਿਆਨਕ ਦਿਖਾਈ ਦੇ ਰਿਹਾ ਸੀ। ਮੈਨੂੰ ਕੀ ਕਰਨਾ ਚਾਹੀਦਾ? ਮੈਂ ਆਪਣੇ ਆਪ ਨੂੰ ਪੁੱਛਿਆ, ਅੰਦਰ ਜਾਵਾਂ? ਮੇਰਾ ਹੌਸਲਾ ਨਹੀਂ ਪੈਂਦਾ, ਰੱਬ ਜਾਣੇ ਮੈਂ ਉੱਥੇ ਕੀ ਕਰ ਬੈਠਾ। ਪਰ ਮੈਂ ਉੱਥੇ ਪਾਸੇ ਵੀ ਨਹੀਂ ਸੀ ਹਟ ਸਕਦਾ। ਆਇਆ ਮੇਰੇ ਵੱਲ ਇਉਂ ਵੇਖ ਰਹੀ ਸੀ ਜਿਵੇਂ ਮੇਰੇ ਮਨ ਦੀਆਂ ਗੱਲਾਂ ਸਮਝ ਰਹੀ ਹੋਵੇ। ਮੈਂ ਅੰਦਰ ਜ਼ਰੂਰ ਜਾਵਾਂਗਾ, ਫੈਸਲਾ ਕਰਕੇ ਮੈਂ ਬੂਹੇ ਨੂੰ ਜ਼ੋਰਦਾਰ ਧੱਕਾ ਮਾਰਿਆ। ਬੂਹਾ ਖੁੱਲ੍ਹ ਗਿਆ। ਉਹ ਵੱਡੀ ਪਿਆਨੋ ਉੱਤੇ ਬੈਠਾ ਤਰਜ਼ਾਂ ਕੱਢ ਰਿਹਾ ਸੀ ਅਤੇ ਉਹ ਪਿਆਨੋ ਦੀ ਗੁਲਾਈ 'ਚ ਬੈਠੀ ਕੁਝ ਪੜ੍ਹ ਰਹੀ ਸੀ। ਪਹਿਲਾਂ ਪਤਨੀ ਦੀ ਨਜ਼ਰ ਮੇਰੇ 'ਤੇ ਪਈ, ਉਹਨੇ ਮੇਰੇ ਵੱਲ ਤੱਕਿਆ, ਉਹ ਸ਼ਾਇਦ ਡਰ ਗਈ, ਪਰ ਜ਼ਹਰ ਉਹਨੇ ਇਹ ਕੀਤਾ ਜਿਵੇਂ ਡਰੀ ਨਾ ਹੋਵੇ। ਖੈਰ, ਕੁਛ ਵੀ ਹੋਵੇ, ਉਹ ਨਾ ਹਿੱਲੀ ਨਾ ਤਰਪਕੀ, ਕੇਵਲ ਉਹਦੀਆਂ ਗੱਲਾਂ ਲਾਲ ਹੋ ਗਈਆਂ, ਉਹ ਵੀ ਇੱਕਦਮ ਨਹੀਂ। ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਆ ਗਏ, ਅਸੀਂ ਫੈਸਲਾ ਨਹੀਂ ਕਰ ਸਕੇ ਕਿ ਐਤਵਾਰ ਨੂੰ ਕੀ ਗਾਇਆ ਜਾਵੇ। ਪਤਨੀ ਨੇ ਕਿਹਾ, ਇਹ ਗੱਲ ਉਹਨੇ ਇਸ ਲਹਿਜੇ 'ਚ ਆਖੀ, ਜੇ ਅਸੀਂ ਦੋਵੇਂ ਇਕੱਠੇ ਹੁੰਦੇ ਤਾਂ ਉਹਨੇ ਇਹ ਲਹਿਜਾ ਬਿਲਕੁਲ ਨਹੀਂ ਸੀ ਵਰਤਣਾ। ਆਪਣੇ ਅਤੇ ਉਹਦੀ ਉਸ ਲਈ ਪਤਨੀ ਦਾ ਅਸੀਂ ਵਰਤਣਾ ਮੈਨੂੰ ਬਹੁਤ ਬੁਰਾ ਲੱਗਿਆ। ਮੈਂ ਬਿਨਾਂ ਬੋਲੇ ਸੰਗੀਤਕਾਰ ਨੂੰ ਨਮਸਕਾਰ ਕੀਤੀ। ਉਹਨੇ ਮੁਸਕਰਾ ਕੇ ਮੇਰੇ ਨਾਲ ਹੱਥ ਮਿਲਾਇਆ, ਫਿਰ ਆਖਣ ਲੱਗਾ, ਉਹ ਐਤਵਾਰ ਵਾਸਤੇ ਸੰਗੀਤ ਲੈ ਕੇ ਆਇਆ ਸੀ, ਪਰ ਉਹ ਦੋਵੇਂ ਫੈਸਲਾ ਨਹੀਂ ਕਰ ਸਕੇ ਕਿ ਗਾਇਆ ਕੀ ਜਾਵੇ। ਪਰ ਫਿਰ ਵੀ ਮੈਨੂੰ ਯਕੀਨ ਹੈ ਕਿ ਉਹ ਝੂਠ ਬੋਲ ਰਿਹਾ ਸੀ। ਉਹਨਾਂ ਦੋਹਾਂ ਨੇ ਮੈਨੂੰ ਧੋਖਾ ਦੇਣ ਦਾ ਗੁਪਤ ਫੈਸਲਾ ਕਰ ਰੱਖਿਆ ਸੀ। ਈਰਖਾਲੂ ਲੋਕਾਂ ਲਈ ਸਭ ਤੋਂ ਵੱਧ ਕਸ਼ਟ ਕਰਨ ਦਾ ਕਾਰਨ ਇਸਤਰੀਆਂ ਅਤੇ ਮਰਦਾਂ ਦੀ ਸਰੀਰਕ ਨੇੜਤਾ ਹੁੰਦੀ ਹੈ। ਸਾਡੇ ਵਰਗੇ ਸਮਾਜ 'ਚ ਸਾਰੇ ਈਰਖਾਲੂ ਹੁੰਦੇ ਆ। ਸਾਡੀਆਂ ਪਰੰਪਰਾਵਾਂ ਵੀ ਇਸ ਸਰੀਰਕ ਨੇੜਤਾ ਦਾ ਸਮਰਥਨ ਕਰਦੀਆਂ ਹਨ। ਸੰਗੀਤ ਸਭ ਕੋਮਲ ਕਲਾਵਾਂ 'ਚੋਂ ਉੱਚੀ ਸੁੱਚੀ ਪਵਿੱਤਰ ਕਲਾ ਹੈ। ਦੋ ਬੰਦੇ ਦਾ ਅਭਿਆਸ ਕਰਦੇ ਹਨ, ਇਹਦਾ ਅਭਿਆਸ ਸਰੀਰਕ ਨੇੜਤਾ ਦੀ ਮੰਗ ਕਰਦਾ ਹੈ। ਇਸ ਤਰ੍ਹਾਂ ਦੀ ਨੇੜਤਾ ਵਿੱਚ ਦੋਸ਼ਪੂਰਨ ਕੁਝ ਵੀ ਨਹੀਂ, ਸਿਰਫ ਮਹਾਂਮੂਰਖ ਅਤੇ ਈਰਖਈ ਪਤੀਆਂ ਨੂੰ ਹੀ ਇਸ 'ਤੇ ਇਤਰਾਜ਼ ਹੋ ਸਕਦਾ ਹੈ। ਫਿਰ ਵੀ ਹਰ ਕੋਈ ਜਾਣਦਾ ਕਿ ਅਜਿਹੇ ਸੰਗੀਤ ਅਭਿਆਸ ਹੀ ਸਾਡੇ ਵਰਗ ਦੇ ਲੋਕਾਂ 'ਚ ਵਿਭਚਾਰ ਫੈਲਾਉਣ ਦਾ ਕਾਰਨ ਬਣਦੇ ਹੈ। ਮੈਨੂੰ ਮਹਿਸੂਸ ਹੋਇਆ ਜਿਵੇਂ ਦੋਵੇਂ ਮੇਰੀ ਅੰਦਰਲੀ ਘਬਰਾਹਟ ਨੂੰ ਤਾੜ ਗਏ। ਇਸ ਅਹਿਸਾਸ ਕਾਰਨ ਮੈਥੋਂ ਇੱਕ ਵੀ ਸ਼ਬਦ ਨਾ ਬੋਲਿਆ ਗਿਆ। ਮੇਰੀ ਹਾਲਤ ਉਸ ਨੱਕੋ ਨੱਕ ਭਰੀ ਬੋਤਲ ਵਰਗੀ ਸੀ ਜਿਸ 'ਚੋਂ ਮੋਦੀ ਕਰਨ ਦੇ ਬਾਵਜੂਦ ਵੀ ਕੁਝ ਨਾ ਨਿਕਲ ਰਿਹਾ ਹੋਵੇ। ਮੈਂ ਸੰਗੀਤਕਾਰ ਦੀ ਲਾਹ ਪਾ ਕਰਕੇ ਉਹਨੂੰ ਘਰੋਂ ਕੱਢਣਾ ਚਾਹੁੰਦਾ ਸੀ, ਪਰ ਮੈਨੂੰ ਐਵੇਂ ਖਿਆਲ ਆ ਗਿਆ ਕਿ ਮੈਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਮੈਂ ਇੱਕਦਮ ਨਰਮ ਹੋ ਗਿਆ। ਇਉਂ ਜ਼ਾਹਰ ਕਰਨ ਲੱਗ ਪਿਆ ਜਿਵੇਂ ਮੈਨੂੰ ਸਾਰੀਆਂ ਗੱਲਾਂ ਠੀਕ ਲੱਗ ਰਹੀਆਂ ਸੀ। ਉਹਦੀ ਮੌਜੂਦਗੀ 'ਚ ਮੈਂ ਜਿੰਨਾ ਬਹੁਤਾ ਦੁਖੀ ਹੁੰਦਾ ਸੀ, ਉਨਾ ਹੀ ਬਹੁਤਾ ਦਿਲ ਫਰੇਬ ਮਿਹਰਬਾਨ ਦਿਖਾਈ ਦੇਣ ਦਾ ਯਤਨ ਕਰਦਾ ਸੀ। ਇਸੇ ਆਪਾ ਵਿਰੋਧੀ ਭਾਵਨਾ ਅਧੀਨ ਮੈਂ ਉਹਨੂੰ ਦੱਸਿਆ ਕਿ ਮੈਨੂੰ ਉਹਦੇ ਫੈਸਲੇ 'ਤੇ ਪੂਰਾ ਯਕੀਨ ਸੀ। ਪਤਨੀ ਨੂੰ ਮੈਂ ਉਸ ਨਾਲ ਸਹਿਮਤ ਹੋਣ ਲਈ ਆਖਿਆ। ਮੇਰੀ ਅਚਾਨਕ ਆਮਦ 'ਤੇ ਚੁੱਪ ਕਾਰਨ ਪੈਦਾ ਹੋਏ ਅਣਸੁਖਾਵੇਂ ਪ੍ਰਭਾਵ ਨੂੰ ਬਦਲਣ ਵਾਸਤੇ ਜਿੰਨਾ ਸਮਾਂ ਉਹਨੇ ਅਚਿੱਤ ਸਮਝਿਆ ਉਹ ਬੈਠਾ ਰਿਹਾ। ਫਿਰ ਉਹਨੇ ਜਾਣ ਲਈ ਆਗਿਆ ਮੰਗੀ। ਜਾਂਦੇ ਸਮੇਂ ਉਹਨੇ ਜ਼ਾਹਰ ਕਰਨ ਦੀ ਕੋਸ਼ਿਸ਼ ਕੀਤੀ ਕਿ ਅਗਲੇ ਦਿਨ ਉਹਨਾਂ ਨੇ ਜੋ ਕੁਝ ਪੇਸ਼ ਕਰਨਾ ਸੀ ਚੁਣ ਲਿਆ ਗਿਆ ਸੀ, ਪਰ ਮੈਨੂੰ ਪੂਰਾ ਯਕੀਨ ਹੈ ਝੂਠ ਬੋਲ ਰਿਹਾ ਸੀ, ਕਿਉਂਕਿ ਸੰਗੀਤ ਬਾਰੇ ਤਾਂ ਉਹ ਸੋਚ ਹੀ ਨਹੀਂ ਸੀ ਰਹੇ। ਮੈਂ ਜਦ ਉਹਨੂੰ ਬਾਹਰ ਤੱਕ ਛੱਡਣ ਗਿਆ ਤਾਂ ਮੈਂ ਇਸ ਗੱਲ ਬਾਰੇ ਖਾਸ ਤੌਰ 'ਤੇ ਚੇਤੰਨ ਸੀ ਕਿ ਬੰਦਾ ਉਸ ਆਦਮੀ ਨੂੰ ਕਿਵੇਂ ਵਿਦਾ ਕਰੇ ਜਿਹੜਾ ਉਹਦੇ ਘਰ ਦੀ ਖੁਸ਼ੀ 'ਤੇ ਅਮਨ ਤਬਾਹ ਕਰਨ ਆਇਆ ਹੋਵੇ। ਜਾਣ ਸਮੇਂ ਮੈਂ ਉਹਦਾ ਨਰਮ ਗੋਰਾ ਹੱਥ ਖਾਸ ਨਿੱਘ ਨਾਲ ਘੁੱਟਿਆ। ਧੰਨਵਾਦ।